back, Nazin. Khush aamdeed. Acha taku saveel de rangay cha rang hi rang hai. Jinaab saare naraj komal vihin, biffat vihin aur jamil lohar vihin. Jamil lohar ek geet thi wane. अच्छा मजा तो इवें ही आता है जनाब सॉन्ग दे नाल अगर परफॉर्मेंस ना हो तो वाल मजा बिल्कुल नहीं आता थे वाह क्या आखने दिया अच्छा जी कोमल यकीनन तू सब एंजॉय की तो सी वो अच्छी आवाज है कोई अल्लाह इनको बहुत सारी इज्जत देवे मेरी दुआ है वैसे जूनियर जितने भी सारे बाल आंदे पे उनको मिलना चाहिए चांस मिलना चाहिए जी तरह नाल हुणे आदे पे कि मेरे नाल मतरे आला सलूक किया गया है वो बुरी गल है जूनियर को सपोर्ट करनी चाहिए अच्छा, मेरा ख्याल है चांस मिलने की गल ठीक है लेकिन बंदा सीखते
ਜੇ ਤੁਹਾਨੂੰ ਲੋਕ ਨਿਗਲੈਕਟ ਕਰਨ ਤੁਹਾਡੇ ਉੱਤੇ ਸ਼ੋਂਟ ਕਰਦੇ ਪਏ ਉਹਨਾਂ ਤੇ ਤੁਹਾਡੇ ਉੱਤੇ ਕੋਈ ਤੁਸੀਂ ਉਹਨਾਂ ਤੋਂ ਚੀਜ਼ਾਂ ਤੋਂ ਸਿੱਖਦੇ ਹੋ ਆਪਣੇ ਆਪ ਨੂੰ ਬੈਟਰ ਕਰਕੇ ਆਉਣੇ ਤੇ ਬਈ ਲੋਕਾਂ ਨੇ ਮੇਰੇ ਤੋਂ ਇਹ ਗੱਲ ਕੀਤੀ ਮੈਂ ਜ਼ਿਆਦਾ ਤੋਂ ਜ਼ਿਆਦਾ ਅੱਛਾ ਪਰਫਾਰਮੈਂਸ ਅੱਛਾ ਤਨਕੀਦ ਵੀ ਜ਼ਰੂਰੀ ਹੈ ਤਨਕੀਦ ਜੀ ਬਿਲਕੁਲ ਤਾਰੀਫ ਦੇ ਨਾਲ ਤਨਕੀਦ ਵੀ ਜਿਹੜੀ ਹੈ ਬਹੁਤ ਜ਼ਰੂਰੀ ਹੈ ਜਿੰਨੀ ਦੇਰ ਤੱਕ ਬੰਦੇ ਨੂੰ ਤਨਕੀਦ ਨਹੀਂ ਮਿਲੇਗੀ ਬੰਦਾ ਉਨੀ ਦੇਰ ਤੱਕ ਆਪਣੇ ਆਪ ਨੂੰ ਸਹੀ ਨਹੀਂ ਕਰ ਸਕਦਾ ਕਿ ਹਰ ਬੰਦਾ ਕਹੇ ਜਾਏਗਾ ਵਾਹ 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 ਕਿਆ ਬਾਤ ਕਿਆ ਬਾਤ ਉਹ ਵੀ ਠੀਕ ਨਹੀਂ ਹੁੰਦਾ ਸਹੀ ਤੇ ਮੈਂ ਬਿਲਕੁਲ ਤੁਸੀਂ ਬੜੀ ਅੱਛੀ ਗੱਲ ਕੀਤੀ ਹੈ ਤਨਕੀਦ ਜ਼ਰੂਰੀ ਹੈ ਔਰ ਇਸ ਤਰ੍ਹਾਂ ਹੀ ਮੇਰੀ 3-4 ਸਾਲ ਦੇ ਗੈਪ ਤੋਂ ਬਾਅਦ ਜਦੋਂ ਮੈਂ ਦੁਬਾਰਾ ਵਾਪਸ ਇਸ ਫੀਲਡ 'ਚ ਆਇਆ ਉਸ ਤੋਂ ਬਾਅਦ ਮੈਨੂੰ ਇੰਨੀ ਕੁ ਮੁਹੱਬਤ ਮਿਲੀ ਹੈ ਮੈਨੂੰ ਪਿਛਲਾ ਜਿਹੜਾ ਮੇਰੇ ਨਾਲ ਸਲੂਕ ਹੋਇਆ ਸੀ ਉਹ ਮੈਨੂੰ ਭੁੱਲ ਗਿਆ ਕਿਉਂਕਿ ਅਸੀਂ ਥੋੜ੍ਹੇ ਦਿਨ ਤੱਕ ਮਲੇਸ਼ੀਆ ਵੀ ਜਾ ਰਹੇ ਹਾਂ ਸਾਡਾ ਟੂਰ ਜਾ ਰਿਹਾ ਇਨਸ਼ਾਅੱਲਾ ਸਾਡੇ ਨਾਲ ਬੜੇ ਅੱਛੇ ਅੱਛੇ ਆਰਟਿਸਟ ਨੇ ਇੰਡੀਅਨ ਆਰਟਿਸਟ ਵੀ ਨੇ ਪਾਕਿਸਤਾਨੀ ਆਰਟਿਸਟ ਵੀ ਨੇ ਔਰ ਇਹ ਫੋਕ 'ਤੇ ਟੋਟਲ ਇਹ ਸਾਡਾ ਟੂਰ ਜਿਹੜਾ ਹੈ ਮਲੇਸ਼ੀਆ ਜਾ ਰਿਹਾ ਔਰ ਉਹ ਕਾਮਯਾਬੀਆਂ ਆਹਿਸਤਾ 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 ਮੈਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਕਾਮਯਾਬੀਆਂ ਆ ਰਹੀਆਂ ਨੇ ਬਾਕੀ ਤਾਂ ਉਹ ਬੜਾ ਗਫੂਰ ਔਰ ਰਹੀਮ ਹੈ ਉਹਨੇ ਬਿਹਤਰ ਜਾਣ ਉਹ ਬਿਹਤਰ ਜਾਣਦਾ ਕਿ ਉਹਨੇ ਕੀ ਕਿਹਦੇ ਨਾਲ ਕਿਸ ਤਰ੍ਹਾਂ ਕਰਨੀ ਬਿਲਕੁਲ ਅੱਛਾ ਰਿਫਤ ਇਵੇਂ ਹੀ ਹੈ ਨਾ ਜਦੋਂ ਅਸਾਂ ਤੁਸੀਂ ਮੁਸ਼ਾਇਰੇ ਵਿੱਚ ਸ਼ਿਰਕਤ ਕਰਦੇ ਹੋ ਮੁਸ਼ਾਇਰਾ ਵਿੱਚ ਬਾਂਧਦੇ ਹੋ ਆਪਣੇ ਸ਼ੇਰ ਓ ਸ਼ਾਇਰੀ ਜਾਂ ਆਪਣਾ ਕੋਈ ਕਲਾਮ ਸੁਣਦੇ ਹੋ ਤਾਂ ਲੋਕ ਦੇ ਨਾਲ ਰੂਟੀਨ ਵਿੱਚ ਵਾਹ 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 ਅਤੇ ਆਵਾਜ਼ਾਂ ਆਉਂਦੇ ਪਏ ਹੁੰਦੇ ਨੇ ਚਲੋ ਉਹ ਟਾਈਮ ਤਾਂ ਠੀਕ ਹੈ ਲੇਕਿਨ ਕੋਈ ਐਸਾ ਵੀ ਹੁੰਦਾ ਜਿਹੜਾ ਵਾਕਿਆ ਤੁਹਾਨੂੰ ਦੱਸੇ ਥੇ ਕਿ ਹਾਲੀ ਮਜ਼ੀਦ ਇਤਨੀ ਤਸਦੀਕ ਕਰਨੀ ਜ਼ਰੂਰੀ ਹੈ ਕੋਈ ਬੈਟਰ ਕਰਨਾ ਚਾਹੀਦਾ ਹੈ ਹਮਾਰੇ ਮਾਜੇ ਜਾਂਗੀਰ ਸਾਹਿਬ ਹੈ ਰਾਵਲਪਿੰਡੀ ਸੇ ਬਹੁਤ ਅੱਛੇ ਸ਼ਾਇਰ ਹੈ ਔਰ ਇਨਕਲਾਬੀ ਸ਼ਾਇਰੀ ਕਰਦੇ ਹੈ ਔਰ ਉਹ ਜਬ ਵੀ ਮੇਰਾ ਕਲਾਮ ਸੁਣਤੇ ਹੈ ਉਹ ਮੁਝੇ ਬੀਚ ਮੇਂ ਪੁਆਇੰਟ ਆਊਟ ਕਰਤੇ ਹੈ ਬਤਾਤੇ ਹੈ ਕਿ ਹਾਂ ਰਿਫਤ ਯਹਾਂ ਪੇ ਗੜਬੜ ਹੋ ਰਹੀ ਹੈ ਯਹਾਂ ਸੇ ਆਪਣੇ ਆਪ ਕੋ ਬਿਹਤਰ ਕਰੋ ਸਹੀ ਤੋ ਯੇ ਹੈ ਵੋ ਸਭ ਉਨਕੀ ਮਜਬੂਰੀ ਹੋਤੀ ਹੈ ਜੋ ਸਾਮੀਨ ਬੈਠੇ ਹੋਤੇ ਹੈ ਵਾਹ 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 ਕਰਨਾ ਲੇਕਿਨ ਟਰੂ ਆਪਕਾ ਦੋਸਤ ਔਰ ਆਪਕਾ ਵੈਲ ਵਿਸ਼ਰ ਵਹੀ ਹੋਤਾ ਹੈ ਕਿ ਜੋ ਆਪਕੀ ਖਾਮੀ ਆਪਕੋ ਬਤਾ ਅੱਛਾ ਅੱਜ ਕੱਲ ਦੌਰ ਵਿੱਚ ਖਾਮੀ ਬਰਦਾਸ਼ਤ ਬਹੁਤ ਘੱਟ ਗਏ ਨੇ ਫੇਸਬੁੱਕ ਤੇ ਦੇਖ ਲਓ ਕੋਈ ਤਾਂ ਕੋ ਸੋਸ਼ਲ ਮੀਡੀਆ ਤੇ ਕੋਈ ਕਮੈਂਟਸ ਪਾਸ ਕਰੇ ਤੇ ਦੇਖਦੇ ਹੋਏ ਐਸਾ ਤਾਂ ਤੁਸੀਂ ਅਨਫਰੈਂਡ ਕਰ ਦਿੰਦੇ ਹੋ ਨਹੀਂ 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 ਮੈਂ ਆਪਕੋ ਬਤਾਉਂ ਇਹ ਬਾਤ ਨਹੀਂ ਹੋਗੀ ਕਿ ਮੈਂ ਯਹਾਂ ਚੈਨਲ ਪੇ ਬੈਠੀ ਹੂੰ ਤੋ ਲੋਕ ਮੁਝੇ ਸੁਣ ਰਹੇ ਹੈ ਔਰ ਮੈਂ ਯਹ ਬਾਤ ਕਰ ਰਹੀ ਹੂੰ ਮੇਰੇ ਅੰਦਰ ਯੇ ਬਚਪਨ ਸੇ ਆਦਤ ਹੈ ਕਿ ਮੁਝੇ ਜੋ ਪੁਆਇੰਟ ਆਊਟ ਕੀਆ ਜਾਤਾ ਹੈ ਮੇਰੀ ਖਾਮੀਆਂ ਬਤਾਈ ਜਾਤੀ ਹੈ ਔਰ ਮੈਂ ਉਸਕੋ ਆਪਣਾ ਵੈਲ ਵਿਸ਼ਰ ਹੀ ਜਾਣਤੀ ਹੂੰ ਵੋ ਆਪਕੋ ਆਪ ਇੱਕ ਗਲਤ ਚੀਜ਼ ਕਰ ਰਹੇ ਹੋ ਔਰ ਗਲਤ ਅੰਦਾਜ਼ ਮੇਂ ਚੱਲ ਰਹੇ ਹੋ ਔਰ ਆਪਕੋ ਕੋਈ ਕਰੈਕਟ ਕਰ ਰਹਾ ਹੈ ਇਸ ਸੇ ਬੜ ਕੇ ਔਰ ਕੀ ਬਾਤ ਹੋ ਸਕਤੀ ਹੈ ਔਰ ਮੈਂ ਹਮੇਸ਼ਾ ਉਸਕੀ ਇੱਜ਼ਤ ਕਰਤੀ ਹੂੰ ਸਹੀ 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 ਜ਼ਰੂਰੀ ਵੀ ਹੈ ਪਿਆ ਲੇਕਿਨ ਕੁਝ ਲੋਕ ਹੁੰਦੇ ਨਾ ਇੱਕ ਹੱਦ ਪੇ ਤਨਕੀਦ ਤੋਂ ਅੱਛੀ ਲੱਗਦੀ ਹੈ ਠੀਕ ਹੈ ਲੇਕਿਨ ਖੁਦ ਆਦਨ ਨਾ ਕੋਈ ਕੰਮ ਆਉਂਦਾ ਨਾ ਹੋਵੇ ਦੂਜੇ ਤਨਕੀਦ ਕਰੇ ਵਾਲੇ ਇੱਥਾ ਬੰਦੇ ਤੋਂ ਬਣਦੀ ਹੈ ਵਾਲ ਗੁੱਸਾ ਬਣਦਾ ਉਸ ਤੇ ਤਾਂ ਫਿਰ ਆਉਂਦਾ ਹੈ ਉਹ ਹੱਸਦੀ ਲੋਕ ਕੋਈ ਕੈਟਾਗਰੀ ਹੈ ਹਾਂ ਉਹ ਹੱਸਦੀ ਲੋਕ ਹੁੰਦੇ ਨੇ ਉਹ ਤਨਕੀਦ ਨਹੀਂ ਕਰਦੇ ਉਹ ਹਸਦ ਕਰਦੇ ਨੇ ਉਹ ਦੇਖੇ ਨਾ ਉਹ ਜੈਨੂਇਨ ਜੋ ਤਨਕੀਦ ਹੁੰਦੀ ਹੈ ਉਹ ਆਪਕੋ ਵੀ ਪਤਾ ਚੱਲ ਰਹਾ ਹੁੰਦਾ ਹੈ ਕਿ ਇਹ ਮੇਰੇ ਅੰਦਰ ਫਾਲਟ ਹੈ ਔਰ ਜੋ ਆਪਕੋ ਟੌਂਟਿੰਗ ਵੇ ਮੇਂ ਤਨਕੀਦ ਕੀ ਜਾਤੀ ਹੈ ਔਰ ਆਪਕੋ ਡਿਸਟਰਬ ਮੈਂਟਲੀ ਕਰਨੇ ਕੇ ਲਈ ਕੀ ਜਾਤੀ ਹੈ ਉਹ ਵੀ ਆਪਕੋ ਪਤਾ ਹੁੰਦਾ ਹੈ ਉਸਸੇ ਆਪ ਜ਼ਿਆਦਾ ਜ਼ਿਚ ਹੋਤੇ ਹੈ ਔਰ ਵਾਕੇ ਰਿਵੈਂਜ ਵਾਲਾ ਰਵੱਈਆ ਇਖਤਿਆਰ ਕਰਦੇ ਹੈ ਔਰ ਬਾਸ ਟਾਈਮ ਬਸ ਦਾ ਦੇਨਾ ਅਧਨਾ ਇੱਕ ਹੁੰਦੇ ਨੇ ਸੋਚਣ ਦੀ ਤਾਕਤ ਉਹ ਵੀ ਖਤਮ ਥੀ ਵੰਦੇ ਵਲ ਬੰਦਾ ਅਗੂ ਨਹੀਂ ਵੱਧ ਸਕਦਾ ਪਿਆ ਹੁੰਦਾ ਥਿਆ ਕਿ ਭਈ ਇਹ ਤਾਂ ਇੱਕ ਰੂਟੀਨ ਚੱਲ ਪਈ ਹੈ ਥੇ ਤੁਸੀਂ ਅੱਛਾ ਵੀ ਕਰੋ ਤਾਂ ਵਾਲੀ ਉਹ ਗੱਲ ਕਰੋ ਤੁਸੀਂ ਬੁਰਾ ਕੰਮ ਕਰੋ ਤਾਂ ਵਾਲੀ ਉਹ ਜਨਾਬੀ ਤੇ ਮਜ਼ੀਦ ਗੁਫ਼ਤਗੂ ਕਰੇ ਸੋ ਨਾਜ਼ਰੀਨ ਮਿਲ ਚੀ ਛੋਟੀ ਜਿਹੀ ਬ੍ਰੇਕ ਦਾ ਕਿਥੇ ਨਾ ਵੈਸੋ ਸਾਡੇ ਨਾਲ ਰਸ ਨਾਜ਼ਰੀਨ ਖੁਸ਼ ਸ਼ਾਮ ਦੇ ਤੱਕ ਤਾਪੂ ਸਵੇਲ ਦੇ ਰੰਗੇ ਚ ਜਨਾਬ ਕਮਲ ਅਲ ਗੁਫ਼ਤਗੂ ਕਰੇ ਸੋ ਕਮਲ ਇਹ ਦੱਸੋ ਹਰ ਬੰਦੇ ਦੀ ਵਿਆਹ ਸਾ ਕੋਈ ਨਾ ਕੋਈ ਕਹਾਣੀ ਹੈ ਜਿਵੇਂ ਕਿ ਅਸਾਂ ਜਮੀਲ ਲੋਹਾਰ ਸਾਹਿਬ ਦਾ ਸਟਾਰਟ ਹਵਾਲੇ ਗੱਲ ਕਰਨ ਦੇ ਪਿਆਸ ਸੇ ਤੁਹਾਡੀ ਕਿਆ ਕਹਾਣੀ ਹੈ ਤੁਸੀਂ ਕਿਵੇਂ ਸ਼ੋਅ ਬਿਜ਼ਨਸ ਵਿੱਚ ਆਏ ਤੁਸਾਂ ਬਾਈ ਚਾਂਸ ਆ ਗਏ ਇਤਫਾਕਨ ਆ ਗਏ ਇਤਫਾਕਨ ਘਰੋਂ ਤਾਂ ਕਿਥੋਂ ਵੀ ਪਰਮਿਸ਼ਨ ਨਹੀਂ ਦਿੰਦੇ ਖਾਸ ਤੌਰ ਤੇ ਥੀਏਟਰ ਟੀਵੀ ਦੇ ਵਾਸਤੇ ਬੜੇ ਮਸਲੇ ਹੁੰਦੇ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਵਾਲਦਾ ਮੇਰੀ ਨੇ ਮੇਰਾ ਸਾਥ ਦਿੱਤਾ ਜਿਹਦੇ ਨਾਲ ਮੈਂ ਕਾਮਯਾਬ ਥੀ ਗਈ ਐਕਟਿੰਗ ਵਿੱਚ ਹੁਣ ਇਹ ਮੇਰੇ ਕੋਲ ਨਹੀਂ ਪਤਾ ਕਿ ਮੈਂ ਕਾਮਯਾਬ ਐਕਟਰ ਵੀ ਹਾਂ ਜਾਂ ਕਹਿਣਾ ਇਹ ਤਾਂ ਮੇਰੇ ਕੋਲ ਤੁਸੀਂ ਸਾਡੇ ਸੇਸ ਹੋਈ ਜਿਹੜੇ ਲੋਕ ਮੇਰਾ ਕੰਮ ਦੇ ਦਿਨ ਨਹੀਂ ਪਤਾ ਹੋ ਸੀ ਕਿ ਮੈਂ 17 ਸਾਲ ਥੀ ਗਏ ਤੱਕ ਜੀ 17 ਸਾਲ ਅੱਛਾ ਸਟਾਰਟ ਕਿਵੇਂ ਰਹਾ ਤੁਹਾਡਾ ਜਵਾਹਰ ਬਲੋਚ ਦੇ ਨਾਲ ਡਰਾਮਾ ਕੀਤਾ
ہم کو عشق نے مارا اندر میری ہک کی انٹری ہے اندر میرے کو زنجیرہ وغیرہ پا کے تھے اسی طرح میں نویں آئی ہاں میرے کو جتنے بھی میری سینئر ایکٹر ہیں نا میں انہوں کو ڈر دیا می کہ میں انہوں نے نال اگر باسا انہوں نے نال بلے سا میرے کو ڈانٹ نہ ڈیون تے ایویں تھیندا وی ہائی احترام کرن دیا سے اگر سارے سینئر آ گئے نا اپنی جگہ چھوڑ دین دیا سے انہوں کو بلہن دیا سے احترام کرن دیا سے آج کل جڑے ساری جونیئر لڑکی آن دی پئی او شروع کلی سٹارٹ کلی سٹار ہیں اچھا ٹھیک ہے سٹار ہے تہاڈا بیہیویئر اوویں تے رویہ کہن جے کہ پہلے اگر سینئر دا رویہ ہے تے سخت ہے نا جن تسی ڈر ہے خوف ہے ٹھیک ہے نا ہے خوف وی ہے والے رسپیکٹ وی ہے یہ چیزاں مینج کرنے پونے ان کے بھی اگر تسا یہ نہ کیتا تو ڈانٹ پونی پونی لیکن تسا لوگ اوویں کہہ رہے تھے تسا لوگ اگنور کرن والے تھے گے ایویں نا جی جی بالکل بالکل میری ہمیشہ یہ لوگوں کو موقع مل گیا نا جی جی میری ہمیشہ یہ کوشش ہوندی ہے کہ آون والا جونیئر ایکٹر میل ہوئے یا فیمیل انہوں نے اتنا ایک اچھا رویہ کرو کہ انہوں کا دل لگ بنے او اپنے کام نال پیار کرن لگ بنے اگر اسا شروع کو لی انہوں کو سپورٹ نہ کرے سو انہوں نال سارے رویہ اچھا نہ ہو سی تو وہ تو ڈسارٹ تھی کہ گیا واپس انہوں کا جڑا شوق ہے جڑا انہوں کا کام ہے وہ رہے ہوئے سی تھائی نہ تھائی تے سارے جتنے بھی سینئر ایکٹر ہیں انہوں کو چاہیے دے جونیئر دی ریسپیکٹ کرن انہوں کو سکھاون بیٹا ایسے نہیں ایسے تو وہ ٹائم میں چاہتی ہوں آ بنے ٹھیک ہے سیکھنے والے لوگ ہیں پہلے ہونے ہیں کہ اج بھی پائے ہوئے ہیں اج جونیئر سیکھنا چاہتے تھے یا اس سمجھتے میں پالش تھی ہویا میں کوئی ضرورت کہہ نہیں بالکل بالکل ایویں ایویں لیکن سارا سمجھاونا تو فرض ہے نا سیکھے تو پہلے دھیان دیں بالکل ہوں نہ سینئر ایکٹر دی او ریسپیکٹ ہے اگر کوئی سینئر آ گئی ہے تو وہ آخری میں بھی تو ایکٹر ہی ہاں میں کیوں اپنی جگہ چھوڑا لیکن سارے دور احترام ہائی پیار ہائی اسا احترام من کھڑے تھی ہوئے ہیں جیسے کہ سارے سینئر ہیں سب کچھ چاہیے اسا انہوں کو سیٹ دوں لیکن ہوں وہ گال کہنی اچھا یہ گل گھر وچ بھی پائی ویندی ہے معذرت دے نال میں شو بز دی فیلڈ دی گل کراں یا بے کوئی فیلڈ دی گل کراں اسا گھر وچ بھی دیکھتے ہیں کہ اگے اسا اگر ویندے آ سے سارے گھر دے کہیں دے بچے ہونے ہن کزن دے بچے یا کوئی احترام اسا لوگ احترام کریندے سے اپنے بڑے ہندا نا ہون دے بچے اگر اسا وینے ہیں کرسی چھوڑن واسطے تیار کہنی بڑے بچے وہ ریسپیکٹ دے تسا کھڑے ہو تے بڑے کھڑے راون خیر ہے اسا بیٹھے ہیں اپنی سیٹ بڑھتے بڑے جمانے ہو چیز تو ہون بھی نظر گھر وچ بھی نظر آ دے فیلڈ وچ نظر نہیں آ دے اچھا جمیل لوہار صاحب کھل دے پیان دل میں گال کر دی پئی ہم کہ اج تو ہر کوئی پڑھا ہوا آ دے کڑھا ہوا آ دے واقعی ایویں ہی سنگر بھی ایویں جے نیو جی بالکل اکثر کئی دفعہ اس طرح ہے کہ والد صاحب دے کول شاگرد آندے نے تے پہلا اج تو کوئی 15-16 سال پہلا جدوں میرا بچپن سی اودوں شاگردی لوگ آندے سن تے اودوں احترام سکھن واسطے آندے سن ہن میں دیکھنا لوگ سکھان واسطے آندے نے صحیح او کرو سکھ کے تے او سکھان واسطے آندے نے لو جی اے استاد جی اے سنو ذرا پہلا میں جو کہہ رہا ہوں اس واسطے جونیئرز نو بھی چاہیے کہ اپنے سینئرز کو سکھن او جڑی چیز ہے وہ ختم ہو گئی ہے سیکھنے والی تے بس ایہو ہی رٹ لگیا ہے کہ سینئرز جی اگے نہیں آن دیندے سینئرز نو کچھ سیکھنا اچھا اے بالکل اے گل اکثر کر رہے جونیئر کے ویسا کو گنی آون دیندے اور ساڈا دور ہے پیا اے وی تے آکھا ویندے بھائی اج کل انہاں کو کیا پتہ کہ نواں دور چلدا کیا بے لوگ پسند کیا کریں گے پتہ کی گل ہے اے وی تے ویکھو نا کہ جڑے سینئرز اگے کھڑے نے انہاں دی کتنی محنت ہے اگے آن واسطے 20-25 سال تو اپنی سٹرگل کر رہے نے کچھ ایسے لوگ نے جنہاں نوں 20 سال سٹرگل کر کے اپنی جگہ ملدی ہے تے پھر او ایڈی آسانی نال تے او جگہ نہیں نا دوسرے نوں ملدی اونوں وی اونی سٹرگل کرنی پئے گی تے جنے وی جونیئرز نے آئے کہندے نے اسی آئیے تے چھا جائیے اس طرح نہیں ہوندا بالکل گل تسی بڑی اچھی کیتی ہے کہ سینئرز کولوں رسپیکٹ جونیئرز نوں کروانی چاہیے بالکل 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 اچھا یہ سینئر تے بھی منحصر ہے نا انہاں دا بیہیویئر ایسا ہو سی تے خود بخود دوجے ریسپیکٹ کرے سن بالکل بالکل ہے نا اچھا میں جلسہ رفت والے رفت بڑے خاموش خاموش بیٹھے تھے گھر دے بہت سارے معاملے سوچے دے بیٹھے مینج کرنے اتنے سارے چیزاں کیویں مینج کریں دے ہو گھر کو مینج کرنا سیاست والے پاسے سماجی کارکن ہو شعر و شاعری کو ٹائم ملے اپنے شوق بھی پورا کرنے کیویں مینج کر پاندے ہو اے دس اس پہ سب سے پہلے تو جو مین چیز بیس کرتی ہے کہ وہ جو آپ کا لائف پارٹنر ہے وہ آپ کے ساتھ کتنا کنٹریبیوٹ کر رہا ہے آپ کو آگے لے کے جانے میں تو الحمدللہ اس معاملے میں میں خوش قسمت ہوں کہ میرے ہسبینڈ میرے ساتھ کوآپریٹ کرتے ہیں اور میری اتنی روک ٹوک نہیں کرتے اور جہاں میں جانا چاہوں ایزیلی موو کر لیتی ہوں اور گھر کو مینیج ظاہر ہے ایک عورت نے ہی کرنا ہے وہ مرد کبھی بھی نہیں کر سکتا تو یہ ایک پلاننگ کے
तरीके से आप करते हैं। बर्डन ही बर्डन है, क्योंकि एक बहन का बर्डन था क्या, घर का भी बहुत ज्यादा बर्डन बहुत होता है बर्डन। ये नहीं आप कह सकते कि घर का कोई नहीं है, घर में जितना मैं कहती हूँ काम हाउस वाइफ फ्री ऑफ कॉस्ट करती है। अगर ये बाहर हम कहीं कर रहे हो ना तो पता नहीं कितना हम लोग कमा लें, और घर में इसकी कोई वैल्यू ही नहीं है जी। ये तो इसका फर्ज है, आप देखे अर्ली मॉर्निंग उठते हैं आप। तुसी हस्बैंड दी ऐसी ऐसी फेर रही हैं जी। नहीं नहीं नहीं, मैं मैंने तो पहले अपने हस्बैंड की तारीफ की है कि वो मेरे साथ कंट्रीब्यूट करते हैं, तो मैं आगे मूव नहीं। हकीकत ये है भाई, असर देते हैं अक्सर लोग भेजने भी हैं शेयर करने मैसेज आपको कि एक हाउस वाइफ बेचारी जितना काम कर घिने थे, लेकिन आधी अखिली हाउस वाइफ यानी उनका काम में उनका फर्ज है पिया, ठीक है ना। तो अगर कोई खातून बाहर काम करके आ रहे तो उन्हें बड़ी रिस्पेक्ट भी की वेंदी है, बेगम थक के ये काम कर गए क्या, एक वही गाल एक ये थकावट कुरे दे दे कि तेरे बच्चे को संभाल दी है, कुकिंग कर दी है, घर को दे दिए, चाहे मासियां को देखना है, मैनेज करना है, काम वालों से भी काम लेना है, आपने खुद लेना है, वो खुद कभी भी नहीं काम आपको करके देंगे जब तक आपकी सुपरविजन नहीं हो। जी बिल्कुल, ये तो गल हकीकत है। कोई भी अगर कामयाब बीवी है उसके पीछे एक अच्छे हस्बैंड आते हैं, कोई भी कामयाब अगर हस्बैंड है मर्द ओदे पीछे एक एक अच्छी औरत दा हाथ है, और ए होना चाहिए रिस्पेक्ट एक दूसरे नु जिन दे रस्ते कर असी नहीं देंगे असी आगे नहीं जा सकांगे। रिस्पेक्ट देनी चाहिए है एक दूसरे नु, लाजमी रिस्पेक्ट देनी चाहिए, और ये आगे वधन दा एक बहुत ही अच्छा जरिया है, तुसी एक दूसरे नु रिस्पेक्ट दोगे। बिल्कुल बिल्कुल बिल्कुल। अच्छा कोमल, अच्छा वालों ने बात कही आप फील्ड में आ गए और शुरू दे मुश्किलात वालों ने बाद आहिस्ता आहिस्ता बहुत लोगों को सीखा भी तो तुसा हो सी। जी मैं मेरे को जितने भी सब सीनियर हैं मेरे उस्ताद हैं, मैं हाले तक उन्हें दी रिस्पेक्ट करनी है, तो उन्हें कुछ सीखने की कोशिश करनी है, शायद कोई काम रह न गया हो जेड़ा मेरे को ना पता। काम दे अलावा क्या क्या सीखा, क्योंकि बहुत सारी चीज सब बिहेवियर को भी सीखते हैं, रवैयों को भी सीखते हैं, तुसा क्या सीखा? मैं शोबिज़ च यह सीखा है कि इज्जत करो तो इज्जत करवाओ, ठीक है ना। मैं एक्टर या इन तरह दी मैं मॉडल वगैरह कह नहीं, मैं सिर्फ एक्टर हां, तो मेरी जगह तो कोई घिन नहीं सकता, नहीं घिन सकते मेरे को बाद कोई एक्टर आ सकती है अच्छी, तो मैं भी चाहती हूं कि आवनी चाहिए। हुण मैं की कितना अरसा एक्टिंग करेंदी रासा, आखिर मैं भी तो घर ही बनने ना ये गल है, लेकिन मैं सिर्फ एक्टिंग करेंगी, मैं मेरे को नहीं पता लगता कि मेरे नाल कोई मेरे को पीछा करने की कोशिश करेंगे। आजकल नवे आंदे पे थे वो एज ए डांसर, हां जी एज ए डांसर, ठीक है, लड़के आंदे पे थे एक्टिंग उनको नहीं आंदे थे, उनको सीखने वास्ते टाइम चाहिए और टाइम ओडे बनने चाहिए, जल्दी गेनिंग वाला चक्कर है ओ, ते एक्टर अदर ना घट ही पैदा थे जन थे ऐसा आ सकता है ना। तो मजीद गुफ्तगू करे सो नाज़रीन मिला थी कि छोटी ब्रेक तक थे ना वैसे सर ना बस वेलकम बैक नाज़रीन, खुश आमदीद दर्शकों को सवेल दे रंगे चार बड़ी मजे की गपशप चलती पई है, थे कंपटीशन दी गाल थिंदी पई है, तो मैं पूछना चाहसा जमील साहब को तले फील्ड से तो बहुत ज्यादा कंपटीशन है। जी बिल्कुल, कंपटीशन मतलब एक गाना हिट करने वास्ते बड़े आदर ना मेहनत कर, बहुत ज्यादा मेहनत, ऐसी पिछले चार एल्बम में कीते ने उन्होंने ते बहुत ज्यादा मेहनत की थी, ते लेकिन जड़ा मैं नेक्स्ट अपना जड़ा रिलीज हो रहा है वो असी मैं उत्ते बड़ी मेहनत की थी, असी आजाद कश्मीर गए ओदी शूट वास्ते, अच्छा गुड, कलर कहार गए हैं, फिर नराम यानी अच्छी लोकेशन वास्ते, अच्छी लोकेशन, अच्छी लोकेशन तो होना जरूरी है बिल्कुल, बिल्कुल। गाने वास्ते गीत अच्छा मॉडल अच्छा, मेरी गल सुनो, क्योंकि हुन लोग गाना सुनदे घट ने वेखदे ज्यादा ने, ठीक है, क्योंकि सोशल मीडिया का दौर है, वीडियो का दौर है, वो पहला सी केसटां दा दौर जदों लोग टेप च केसट ला के ते सुन रहे ने सारी सारी दिहाड़ी, अब्बा को तां इतनी मेहनत ना करनी पई हो सी। जी मेहनत ते उन्होंने भी करनी पई है, ते मैं नहीं कह सकदा, यानी कि देखो ना वो है केसटां दा, हां जी वो केसट दा दौर सी, वीडियो शूट नहीं करनी इस तरह दा कोई झंझट नहीं, बिल्कुल बिल्कुल, हिट टेवे ते हिट थी, हां जी जे तुहाडा केसट हिट हो, एक गीत तुहाडा हिट हो गया ते तुसी हिट हो, हुण सानू
ਇਹਨੇ ਇਹਨੇ ਵੀਡੀਓ ਬਣਾਉਣੇ ਪੈਂਦੇ ਨੇ, ਇੰਨਾ ਜਦੋਜਹਿਦ ਕਰਨੀ ਪੈਂਦੀ ਹੈ। ਉਹ ਕਈ ਦਫ਼ਾ ਇਸ ਤਰ੍ਹਾਂ ਹੁੰਦਾ ਕਿ ਅਸੀਂ ਸੋਚ ਰਹੇ ਹੁੰਦੇ ਕਿ ਸਾਡਾ ਯਾਰ ਗਾਣਾ ਅਸੀਂ ਇਹ ਇੰਨੀ ਮਿਹਨਤ ਕਰ ਰਹੇ ਸੁਪਰ ਹਿੱਟ ਹੈ, ਲੇਕਿਨ ਉਹਨੂੰ ਆਵਾਮ ਨਹੀਂ ਲਾਈਕ ਕਰਦੀ, ਆਵਾਮ ਤੇ ਮਿਲਸਰ ਹੈ ਨਾ। ਅਤੇ ਇਸ ਵਾਸਤੇ ਅਸੀਂ ਮਤਲਬ ਇਹ ਜਿਹੜਾ ਹੁਣ ਜਿਹੜਾ ਅੱਜ ਗਾਣਾ ਸਾਡਾ ਰਿਲੀਜ਼ ਹੋ ਰਿਹਾ, ਇਹ 'ਤੇ ਅਸੀਂ ਬੜੀ ਮਿਹਨਤ ਕੀਤੀ। ਇਹਨੂੰ ਲਿਖਿਆ ਅਲਤਾਫ ਬਾਜਵਾ ਸਾਹਿਬ ਨੇ, ਔਰ ਇਹਦੇ DOP ਜਿਹੜੇ ਨੇ ਉਹ ਆਪਣਾ ਇਮਤਿਆਜ਼ ਰਾਜਾ ਸਾਹਿਬ ਨੇ, ਡਾਇਰੈਕਟਰ ਵੀ ਹੋਏ ਨੇ। ਮਾਡਲਸ ਇਹਦੇ ਵਿੱਚ ਅਨਸ ਬੜਾ ਅੱਛਾ ਮਾਡਲ ਹੈ, ਅੱਜ ਕੱਲ੍ਹ ਫਿਲਮਾਂ ਵੀ ਕਰ ਰਿਹਾ। ਅਤੇ ਸ਼ਾਜ਼ੀਆ ਬਲੋਚ ਸਟੇਜ ਦੀ ਬੜੀ ਅੱਛੀ ਆਰਟਿਸਟ ਹੈ। ਅੱਛਾ ਐਜ਼ ਅ ਮਾਡਲ ਤੁਸੀਂ ਕਿਉਂ ਨਹੀਂ ਆਏ, ਕਿਉਂਕਿ ਅਕਸਰ ਸਿੰਗਰ ਅਸਲ ਇੱਥੇ ਖੁਦ ਹੀ ਪਰਫਾਰਮੈਂਸ ਨਹੀਂ, ਮੈਂ ਸਮਝਦਾ ਨਹੀਂ ਕਿ ਮੈਂ ਮਾਡਲ ਹਾਂ, ਕਿਉਂਕਿ ਬੰਦੇ ਨੂੰ ਆਪਣੇ ਆਪ ਦਾ ਮਾਸ਼ਾਅੱਲਾ ਲੰਬੇ ਉੱਚੇ ਹੋ ਤੁਸੀਂ, ਬਿਲਕੁਲ ਬਸ ਮਾਡਲਿੰਗ ਦਾ। ਵੈਸੇ ਤੇ ਮੈਂ ਐਕਟਿੰਗ ਵੀ ਕਰ ਰਿਹਾ ਹਾਂ, ਮੈਂ ਇੱਕ ਡਰਾਮਾ ਕਰ ਰਿਹਾ ਅਹਿਸਾਸ ਨਾਂ ਤੋਂ, ਉਹਦੇ 'ਚ ਮੇਨ ਰੋਲ ਕੀਤਾ ਹੈ, ਸ਼ੋਰਟ ਸਟੋਰੀ ਬਣੀ ਇੱਕ। ਉਸ ਤੋਂ ਇਲਾਵਾ ਮੈਂ ਇੱਕ ਸ਼ੋਅ ਵੀ ਹੋਸਟ ਕਰ ਰਿਹਾ। ਐਕਟਿੰਗ ਦਾ ਵੀ ਸ਼ੌਕ ਹੈ, ਲੇਕਿਨ ਇਹ ਦੀ ਜਿਹੜੀ ਰਿਕੁਆਇਰਡ ਸੀ ਇਸ ਗਾਣੇ ਦੀ, ਉਹ ਇੱਕ ਪਠਾਨ ਲੜਕਾ ਚਾਹੀਦਾ ਸੀ ਸਾਨੂੰ, ਪਠਾਨ ਲੜਕੀ ਚਾਹੀਦੀ ਸੀ। ਉਹ ਇਸ ਵਾਸਤੇ ਅਸੀਂ ਫਿਰ ਉਹਦੇ ਵਿੱਚ ਬੜੀ ਮਿਹਨਤ ਕੀਤੀ ਹੈ। ਇਨਸ਼ਾਅੱਲਾ ਆਵਾਮ ਨੂੰ ਬੜਾ ਮਜ਼ਾ ਆਏਗਾ ਸਾਡੇ। ਅਸਾਂ ਪਹਿਲੇ ਗਾਣਾ ਸੁਣ ਸੋ ਵਾਲ ਮਜ਼ੇ ਦੀ ਡਿਸਕਸ਼ਨ ਜੀ, ਮੈਂ ਗਾਣਾ ਤੁਹਾਨੂੰ ਸੁਣਾਵਾਂਗਾ। ਸੱਜਣਾ ਦੇ ਦੁੱਖ ਮੈਨੂੰ ਪਿਆਰੇ ਬੜੇ ਨੇ, ਸੱਜਣਾ ਦੇ ਦੁੱਖ ਮੈਨੂੰ ਪਿਆਰੇ ਬੜੇ ਨੇ, ਦੇਣਾ ਉੱਤੋਂ ਸੁੱਖ ਮੈਂ ਤੇ ਵਾਰੇ ਬੜੇ ਨੇ, ਇਸ਼ਕੇ ਦੀ ਬਾਜ਼ੀ ਮੈਂ ਤੇ ਜਿੱਤ ਕੇ ਵਖਾਵਾਂਗਾ, ਗਵਾਈਆਂ ਦੇ ਲਈ ਤਾਰੇ ਬੜੇ ਨੇ। ਗਿਲਾ ਕਦੇ ਆਇਆ ਨਹੀਂ ਜ਼ੁਬਾਨ ਤੇ, ਸੱਜੇ
अच्छा एक थोड़ा गीत हटके नहीं है ना, भंगड़ा और चिमटा थोड़ा है ना, थोड़ा संजीदा संजीदा जी। मैं समझना के बंदे ने सब कुछ करना चाहिए, संजीदा भी करना चाहिए भंगड़ा। मेरा असल अंदाज से मेरा भंगड़ा ही है और भंगड़े तो ही लोग मैं पहचानते हैं, लेकिन गीत मैं बड़ा अच्छा लगे, कंपोजिंग बड़ी अच्छी लगी साजी अली साहब ने। म्यूजिक वंडरफुल है, म्यूजिक कामरान अख्तर साहब बहुत बड़ा नाम है जी साढ़े पाकिस्तान का, उन्होंने म्यूजिक दिता ते इस वास्ते ए गाना मेनू खुद नु आप बड़ा अच्छा फीलिंग ना गाया मैं। शायरी बहुत अच्छी, हां जी शायरी अच्छी और फीलिंग ना गाया अल्ताफ साहब ने, शायरी बड़ी अच्छी की थी अल्ताफ बाजवा साहब ने। और अच्छा इंशाल्लाह जब सारे नाज़रीन देख सन थे इनको भी यकीन है अच्छा लगे, सुना में तो बहुत अच्छा लगे थे, इनकी वीडियो भी आ गई है भाई वो भी देख सन नाज़रीन। अच्छा चलो जब एक वीडियो बने दे हो जी फिर आ जाता है साढ़े को एक्टिंग का शोभा जरा। मैं कई असी देखे असी आप भी उस तरह के वीडियो बनाए ने जो सू बिल्कुल नहीं सी पता कि असी पैलियां ते ऐसिया चीज़ा असी विखा रहे हैं जड़िया के लोग हुण पसंद नहीं करते क्योंकि दौर फास्ट है, लोग बहुत ज्यादा अगे चले गए। इस वास्ते फिर एक्टिंग देखी दी है, लोकेशन देखी दी है ठीक है, लोकेशन तो बाद फिर अक्सर सको नजर आन वीडियोस खेता विच नजर आन ते ओ पुराना दौर चलदा पे छड्डिया चा के घड़े चा के नहीं हुण ते सराइकी तुसी देख लो एस टाइम। हां सराइकी सिंगर जेडे जिन्ने भी ने तुसी उना दे वीडियो च देख लो, वो बहुत ही आला काम कर रहे ने और मैं उनां बड़ा अप्रीशिएट करना कि सराइकी जबान इस वेले पंजाबी जबान तो सबकत ले चुकी है और बहुत ज्यादा हां जी और पसंद किया जा रहा है। असि खुद हां जी शोआं ते जाई दे, असि शोआं ते जाई दे, सानू फरमाइशां सराइकी आने लग पेंदी ने, असि ओ सुनाई दियां ने और मैं कई कलेक्शन याद कीतियां ने सराइकी दियां। अच्छा याद कीते बोल नहीं सकदे? हां जी मैं बोल सकदे, बोल तो बोलो ना। मैं अच्छा मैं आए ते मैं पूछे ने कि आयशा तू समय से मैं ते सराइकी दी गल करा, तू आयशा कोशिश कर रही सु नहीं। मैं सराइकी गाने जेड़े ने कुछ गाने याद कीते ने जिन्हां दी फरमाइशां हुंदियां ने। ओ एक गाना मेनू अजकल बड़ा चल रहा, बड़ा मेनू पसंद है। बंगला गोलो सी, बंगला गोलो सी, अल्लाह दिया अल्लाह जाने केड़े हाल च ढोलो सी, अल्लाह दिया अल्लाह जाने केड़े हाल च ढोलो सी, कोई रोही याद करें दिया, कोई रोही याद करें दी, ढोला वाले आ तू नितहा सुने हैं दें दी, हो कोई रोही याद करें दिया। वाह जी वाह, बहुत जबरदस्त बहुत जबरदस्त माशाल्लाह। अच्छा वाल ये है कि सराइकी विच फरमाइशा ये तेरी तो सत आजमाई करें दे होता सीख दे और वाकई हुण असर दे हैं कि माशाल्लाह सारे सिंगर इतने अच्छे अच्छे म्यूजिक देवन लग रहे, इतने अच्छे सॉन्ग आवन लग गए थे कि न्यू जनरेशन जेडी है पसंद करन लग गई। बिल्कुल बिल्कुल बहुत ज्यादा पसंद करे, बहुत ज्यादा लाइक कर दे ने और असी खुद म्यूजिक म्यूजिक नाल जेड़े रिलेटेड लोग ने वो भी हुण बहुत ज्यादा लाइक कर दे ने। पहला एक ट्रेंड हुंदा सी सराइकी आर्टिस्ट का, अगर कोई रिकॉर्डिंग हो रही है तो यार सराइकी आर्टिस्ट, तो हुण अगर कोई रिकॉर्डिंग होंगी है तो उन्होंने ओ ही प्यार दिता जाता है जो एक अच्छा एक
فیمس سنگر بے فیمس سنگر دی تعریف کرندے تھے جی بالکل سوال تعریف مطلب کرندے میں بہت گھٹ ڈٹھے اگر کوئی تعریف دے لائق ہے تو تعریف کرنی جن اللہ پاک نے تعریف دے لائق بنایا تو اسی دی تعریف کرو تسی کون ہوندے ہو تعریف دی نہ کرن والے بالکل کرنی چاہیے تھی ایک اچھا سنگر ایک اچھا کام کر رہا تھی تعریف کرو صحیح صحیح اچھا رفت رفت والے جلسوں اور ماشاء اللہ شعر و شاعری ہی میں تھوڑا سننا چاہتا ہوں تھوڑے کو تھوڑا جہا کلام سننا چاہتا ہوں بڑا یہ غزل ہے جی ٹھیک ہے عشق شامل رہا فسانے میں عشق شامل رہا فسانے میں میں جھجکتی رہی بتانے میں کیا بات ہے تیری حالت بتا رہی ہے مجھے تیری حالت بتا رہی ہے مجھے عشق آسان نہیں زمانے میں ساتھ تیرے گزاری شام علم ساتھ تیرے گزاری شام علم لطف آیا مجھے سنانے میں اشک بہتے رہے تواتر ہی اشک بہتے رہے تواتر ہی سارے محفوظ خط جلانے میں ایسی بستی جہاں محبت ہو ایسی بستی جہاں محبت ہو وقت درکار ہے بسانے میں ہوں گے اشعار بھی ترو تازہ ہوں گے اشعار بھی ترو تازہ ہاتھ رفت ہیں خزانے میں عشق شامل رہا فسانے میں میں جھجکتی رہی بتانے میں اچھا میں کچھ یاد آتا پیا خط زمانہ یاد آتا پیا اور ہوں تُسا دیکھو کہ جتنے لوگ ہیں میسج کرنے تھے اچھا ایتے بھی منے سو اتنے ایون کہ اپنے گھر وچ بھی اگر ایسا ہے میں ابا کو عید مبارک دا میسج ابا نے بڑے سلامتی والے میسج دی میں نے سوچندی پئی ہاں کہ زمانہ ہوندا ہے کسے کال کرندے ہاں سے یا ملدے ہاں سے اسا ای جڑی محبت دا اظہار ہے اپنی زبان نال کرندے ہاں سے ٹھیک ہے خط دا دور بہت پرانا ہے پیا ٹھیک ہے آہستہ آہستہ فون عام تھی گیا والا گانا بھی ہے نا تسی چٹھیاں پاؤنیاں بھل گئے جدوں دا ٹیلی فون لگ گیا تسی چٹھیاں پاؤنیاں بھل گئے جدوں دا ٹیلی فون لگ گیا ایک ایک چٹھی نوں نے توار واچنا پھر ایک دوجے دے خیالاں چ گواچنا میل ملاقاتاں نال لمیاں سوغاتاں میل ملاقاتاں نال لمیاں سوغاتاں چھلے مندیاں وٹاونیاں بھل گئے جدوں دا ٹیلی فون لگ گیا تسی چٹھیاں پاونیاں بھل گئے جدوں دا ٹیلی فون لگ گیا اچھا آشا اس میں میں ایک بات کی توسیع کرتی جاؤں کہ جب سے یہ ہم فون میں ان ٹچ ہوئے ہیں اور یہ خط و خطابت ہم نے ختم کی ہے تب سے ہمارے رشتوں میں وہ پائیداری نہیں رہی کہ مطلب پہلے یہ لوگ تھے کہ ہم لوگ رشتے داروں کو ملنے جاتے تھے وہاں ملتے تھے بیٹھتے تھے اب جی جانا کہاں ہے جی ایک کال کر لو میسج کر لو حال حوال پوچھ لو تو اس ٹائم مطلب جو رشتوں کی ہے نا وہ یہ جو الیکٹرانکس میڈیا ہے اس نے دھجیاں اڑا دی ہیں کہ ہم وہ رشتوں کی پاسداری نہیں کر پا رہے نہ دوست ایک دوسرے کو اچھے طریقے سے سمجھنے کی کوشش کرتے ہیں بس مجھے تو یہ سب سے بڑا مطلب نقصان ہے اس کا نظر آتا ہے سارا اپنا استعمال ہے اصل لوگ جتنا زیادہ سوشل میڈیا یا ان چیزوں تو ان تھے ہیں اصل لوگ اپنے رشتے کی اہمیت کو بھول گئے ہیں سارے کو ٹائم کیا نہیں ہونا دا اصل بہانے لبھے نے جبکہ وہی 24 گھنٹے وہی ٹائم ہی ٹائم ہے لیکن سپینڈ اصل کتنا کرنے پہ یہ انٹرنیٹ پہ ہاں اس کے اوپر کر رہے ہیں فیملیز کو ہم ٹائم نہیں دے رہے گھر میں اگر بچے بھی بیٹھے ہوئے ہر بچہ اپنے فون کے ساتھ لگا ہوا ہے پیرنٹس اپنے فون کے ساتھ لگے ہوئے گھر میں بیٹھے اتنی دوریاں مطلب ایک فیملی میں پیدا ہو چکی ہیں رشتے دار تو دور کی بات ہو جاتی ہے لیکن یہ اتنی اچھی چیز نہیں موبائل دا یہ دور ہے کہ ایک لطیفہ میرے اکھاں دے کو گزریا ایک نوجوان لڑکا سارا دن موبائل تے انٹرنیٹ تے لگا رہندا ہے ایک دن ادھر نا موبائل بند ہو جاتا ہے بیٹری کی وجہ تو وہ اپنے والدین کے کول جا کے بیٹھ جاتا ہے انہوں کے کول گلا باتیں کرتا ہے گپ شپ لگا ہے تو دوسرے دن کا سٹیٹس آتا ہے کہتا ہے یار اج میں اپنے والدین کول بیٹھا ویسے اچھے لوگ نے وہ بھی یعنی احساس تک وقت ہی نہیں تھے جب اصل ٹائم دے سو لیکن اصل ٹائم بھی نہیں دے اور ایون کہ اگر سر انٹرٹین کی گل کریں کہ سب باہر وینے پہ ہیں انجوائے کرنے واسطے اتنا بھی تفریح والی جگہ پہ بھی اما کو اپنا موبائل اما بیچاری مجبور ہونے واسطے کیونکہ میاں صاحب بزی ہیں نا ہے نا
کمل اے بھی روٹین ہے کہ میاں صاحب بیزی ہیں بچے جناب موبائل تے بیٹھے ہیں تے کیا کرن ونے اسا بہر اسا ونے بہر انجوائے کرن ونے او ختم تھی گئی یہ چیز بالکل بالکل ایویں ہی پیا میرے بچے ان پہ تا نا میرے روم دے وچ نہیں آندے کیا مما آپ کے نا کمرے میں نا سگنل نہیں آتے نیٹ نہیں چلتا یا او تے چھتے ہی ہوندے میں ہن نا ڈو ڈو تری تری ڈی ترس ونی باہر دی شکل دیکھن کو کہ میری ٹائمنگ ایسی ہے کہ جڑے ویلے میں نہیں ہوں او گھر نہیں ہوندے ਜਿਹੜੇ ਵੇਲੇ ਉਹ ਹੋਣੇ ਨੇ ਮੈਂ ਸੁੱਤੀ ਪਈ ਹੋਈ ਹਾਂ ਤੇ ਇਵੇਂ ਹੀ ਹੈਪੀ ਹੈ ਕਿ ਬਾਲ ਵਾਕੇ ਹੀ ਜਿੰਨੇ ਵੀ ਨਵੇਂ ਇਨ ਪੇ ਬਾਲ ਉਹ ਇਹ ਮੋਬਾਈਲ ਦੇ ਵਿੱਚ ਤੇ ਨੈਟ ਦੇ ਵਿੱਚ ਹੀ ਲੱਗੇ ਪਏ ਸਹੀ ਸਹੀ ਅੱਛਾ ਕੋਮਲ ਮਸਰੂਫੀਅਤ ਬਹੁਤ ਜ਼ਿਆਦਾ ਹੈ ਬਲਕਿ ਛੁੱਟੀਆਂ ਲਿਆ ਕਿਵੇਂ ਸਪੈਂਡ ਕਰਦੇ ਹੋ ਤੁਸੀਂ ਬੱਚਿਆਂ ਨਾਲ ਕਿਵੇਂ ਗੁਜ਼ਾਰਦੇ ਛੁੱਟੀਆਂ ਨਸੀਬਾਂ ਨਾਲ ਆਉਂਦੀਆਂ ਜੀ ਛੁੱਟੀਆਂ ਜਾਂ ਤਾਂ ਵਾਲ ਸਾਥ ਮਿਲਦੀਆਂ ਵੀ ਜੀ ਰਮਜ਼ਾਨ ਸ਼ਰੀਫ ਵਿੱਚ ਅਸਾਂ ਈਜ਼ੀ ਹੁੰਦੇ ਹਾਂ ਅਗਰ ਉੱਥੋਂ ਹੋਣੇ ਆ ਤਾਂ ਵਾਲ ਚੈਨਲ ਸਾਡੇ رمضان شریف چھٹیاں نصیب تھی یا ول اصا محرم چھٹیاں اگر بہو زیادہ مجبور ہوں تو بہو زیادہ کوئی کلوز رشتے دار ہونا دی شادی تے چلے ون یا مطلب وہ مجبور کرن وہ بھی ہوا تھا یہ تے چاند تھی گئے کومل جی میں کو سننا پوندی تھی اچھا تھوڑی شرمندگی بھی تھی دی نا جن کوئی کہے یہ تے چاند تھی گئے تو سا اور نظر وقت تھوڑا شرمندہ تھی شرمندہ بالکل بالکل شرمندگی تھی دی کہ او سا کو کتنا پیار کرے نے تے اسا انہاں کو بیچارے کو ٹائم نہیں دے سکدے اچھا نہیں لگدا سا کو خود بھی بالکل بالکل لیکن کام ایسا ہوندے کہ بندے کو مطلب ٹائم نہیں ملتا جی جی بالکل اچھا کچھ لوگ اپنے کام نال ول محبت کرن لگ جاندے ہیں ایویں ہی ہے نا ریہرسل ٹائم ہوندے تے 9 بجے دا ٹائم دے دینا ادھے 9 بجے تو صحیح تھا ہونے اچھا اسا 8:30 تیاری کرن شروع تھی ونے کہ 1 سیکنڈ لیٹ نہ تھی ہاں صحیح اچھا میں کو ریہرسل تو یاد آندا پے تھیا میں جمیل کو پوچھا کتنی پریکٹس کریندے ہو گیت واسطے جی ریاض کتنا کریندے ہو دو مرحلے ہوندے نے پریکٹس ایک تے سنگر دی پریکٹس ساری زندگی تھیندی بالکل چلدی رہندی جدوں ٹائم ملیا اودوں بیٹھ کے بجے تے اپنی ریہرسل کیتی تے ایک ہوں جدو میں بچپن تو سٹارٹ کیا کچھ آرٹسٹ جڑے نے فنکار جڑے بچپن تو سٹارٹ کرتے ہیں تھی یہ ویکیا ہونا کہ جدو بچپن چ بندہ ہوتا وہ آواز دا کوالٹی کچھ ہور ہوں لڑکیاں والی آواز ہوں بچیاں دی جڑی آواز وہ جدو تھوڑا جا بندہ 14 13 14 سال ادو آواز چینج ہوں پر ادو پھر بندے نو تھوڑی جی مشکل ہوں کیونکہ وہ بندہ سوچتا کہ میں میری آواز ہوئی لیکن وہ نہیں ہوں وہ پھر زور وہ پھر آواز پرابلم ادو پھر ریہرسل کی بہت زیادہ ضرورت ہوں انہوں دن میں بہت زیادہ ریہرسل کی مینوں پتا ہے کہ ابا جی نے منہ صبح سرگی ٹائم اٹھا دینا ٹھیک ہے سردیاں دے وچ انہوں نے ریہرسل کروانی اور اے تقریباً 2 سال تک اچھا اے میرا ہاں جی لگا رہا اس بعد الحمدللہ ہن مینوں کوئی پرابلم ہے 4-4 گھنٹے بھی الحمدللہ میں پرفارم کیتا ہے لائیو اور کئی شوہاں تے 3-3 4-4 گھنٹے لیکن مینوں او دی اے ہی وجہ ہے کہ مینوں بہت زیادہ والا صاحب نے محنت کروائی اور میں اپنا جڑا آواز دی جڑا ہن مزہ لے رہا صحیح اچھا مزید مزے مزے کی گپ شپ چلتے یادگار واقعات بھی سن سو لازمی گل جس پرفارمنس دیندے پے ہوندے شو کریندے پے ہوندے بڑے مزے مزے دے قصے واقعی بھی ہن لوکاں دے فینس دے گالے بھی ہن تے پھر گفتگو کرے سنا جے پھر اچھا چھوٹی بریک دے کہ تھئی نہ ویسو چلے نا ویلکم بیک ناظرین خوش آمدید تو تاکو سویدہ لنگیج اور جمیل لوہار صاحب کو میں پوچھ دی پئی ہم مزے مزے دے قصے کیا پرفارمنس دے دوران کیونکہ جدوں میں ایک دفعہ پرفارم کرنے واسطے چونیاں دا علاقہ ایک ٹکٹ شو سی ساڈا اوتھے تو ساڈی عادت ہوندی ہے کہ اسی نا اپنا منہ شوں تے وال شال لبیڑ لئی دینے کہ اسی جا رہے جدو میں گیٹ دے اندر انٹر ہون لگا تے مینوں گیٹ کیپر نے روک لیا نا کہ بھائی کدھر جا رہے ہیں تم ٹکٹ کتھے تیرا میں کہ یار میں پرفارم کرنا کہ بھائی کدی پرفارم تو کون ہے گا میں تینوں جاندے نہیں اندر کال شل کر تو اپنے نوں او میں اندر جدو کال اپنے جڑا آرگنائزر سی اونوں میں کہ یار مینوں اونے آرگنائزر باہر آیا اونے سوری کیتی اونے کہ یار تو خیال کر او جدو میں پھر پرفارم کیتا پرفارم تو بعد جدو پھر وہ جڑا گارڈ سی وہ مینو ملیا تے وہ بڑا مٹھیائی لے کے انہوں نے کہا میں بھائی جان تھوڑا پہچانا نہیں سی اس طرح پرفارم تو کیونکہ ساڈا جڑا لباس ہے وہ لاچا کرتا تے اسی جدو سٹیج تے پرفارم کرنے ہیں ساڈا کچھ گیٹ اپ ہور ہوندا ہے میں والے شالے کنا چ کینٹھا تے کرتا
خوشا یہ نہیں پہچان ہونا چاہیے کیونکہ سنگر دا ایک علیحدہ ہی گیا جی میری ایک پہچان میرے کول بھی ہے ہاں جی چمٹا کیونکہ اے چمٹا بجا دے بڑا اے چمٹا مینوں دوست پوچھدے نے یار تو کتھے کتھے میں کہندا جی سون ویلے وی میرے نال ہوندا چمٹا جدوں میں سونا تے میں تانوں ایک بڑا فیمس میرے میرے استاد جی میں میرے والد صاحب نے شاگرد دارالفلاح صاحب دا کروایا تے انہاں دے ایک جگنی بڑے پچھلے دنوں چ مشہور ہوئی میں تانوں دو بولے دے سنا رہا ہاں جناب واپس اچھا مہربانی پیار کردے نے میں اپنے علاقے بہت زیادہ پیار کرنا اور ایک گل میں چھوٹی جی کردا چلا کہ دوبارہ فیلڈ آن واسطے تسی اگے سوال کیتا میرے ذہن چ نکل گیا کہ بھن بھراواں دے وچوں کسی ہور نوں شوق نہیں لیکن میرا ایک بھرا ہے چھوٹا بھائی عدیل او دا نام ہے او اتنا کو میرے نال محبت کردا ہے اتنا کو پیار کردا ہے میرے نال کہ او میرے سمجھ لو کہ جڑی محنت ہے او سمجھ لو او دی چل رہی ہے اونے مینوں دوبارہ انہیں کہا نہیں تسی یہ کرنا ہے والد صاحب کا نام تسی روشن کرنا ہے اور ساری محنت میرے گھر والے میری بیوی میرے نال بڑا بہت زیادہ ساتھ دیں دی ہے میری ماں جی دیاں دعاواں میرے نال نے میرے گھر والے جن بھی نے وہ بہت زیادہ سپورٹ ہے مینوں اپنے گھر والے دی اور میں بڑا خوش قسمت ہوں واہ جی واہ جناب ایک گیت تھے والے جی ضرور محنت وچ تندرستی منگن نالوں مریا چنگا نالس نہ سستی نالس نہ سستی اس تن نے مک جانا اس تن نے مک جانا پاویں روز مالشاں کریے روٹی اک دکھائیے جی پاویں بوٹ پالشاں کریے روٹی اک دکھائیے جی پاویں بوٹ پالشاں کریے جی شام کریے
की फायदा सोचन दा सोच के सोचा कुछ नहीं होना की फायदा सोचन दा सोच के सोचा कुछ नहीं होना जिंदगी दा हिस्सा ने बंदे दिया खुशियां मरे दा रोना जिंदगी दा हिस्सा ने बंदे दिया खुशियां मरे दा रोना जे मुश्किल आ जावे मुश्किल आ जावे ओ सजदा रब सोने नू करिए रोटी हक दिखाइए जी पावे बूट पालिशा करिए रोटी हक दिखाइए जी पावे बूट पालिशा करिए ओए सबने ओए मैं मरू मरू की करना मरना तो सबने ओए मैं मरू मरू की करना मर जाने अमाना वे ओ जूंदिया हो जाए ऐसा मरना मर जाने अमाना वे ओ जूंदिया हो जाए ऐसा मरना लड़ लग के मर जाइए ओए अमर सिर चढ़ के ना मरिए रोटी हक दिखाइए बूट पालिशा करिए रोटी हक दिखाइए जी पावे बूट पालिशा करिए मंगने नालो मेहनत चंगी मेहनत विच तंदुरुस्ती मेहनत विच तंदुरुस्ती मंगने नालो मरिया चंगा नालस ना सुस्ती नालस ना सुस्ती इस तन ने मुक जाना पावे रोज मालिशा करिए रोटी हक दिखाइए जी पावे बूट पालिशा करिए रोटी हक दिखाइए जी पावे बूट पालिशा करिए जी वाह जी वंडरफुल सॉन्ग अच्छा रोज पालशा करे मेहनत बहुत ही अच्छा जी मैसेज है एक मैसेज भी है और सोचते भी है सारी सोच है कोई कम बड़ा या छोटा कह बड़ा छोटा नहीं होता ये मेहनत है मेहनत करनी चाहिए अच्छा मैसेज तो है एक पास है म्यूजिक एक पास है बहुत अच्छा म्यूजिक और मैंने सो के जेल असा शादियां दे दे शादी तो इन तरह दे ही सॉन्ग पसंद जी बिल्कुल भंगड़ा टाइप ज्यादा पसंद और बल्कि इंतजार चोंदे जड़े सिंगर दा भंगड़ा होवे सारा है उनको मतलब फैमिली घिन के आने भाई फंक्शन जरूर बहुत दफा इस तरह होया के मेनू कई दफा ऐसे स्टेज मिले ने के असी पब्लिक बिल्कुल सुती है सुकून कर रही है हाल च सुकून ले मासे एसी एसी लगे ने सुकून के सुते ने और फिर ओथे मेरी एंट्री करवांदे ने कई दफा और अल्हम्दुलिल्लाह मैनू जेडे भी स्टेज ते मैं परफॉर्म कीता मैनू ते प्यार मिलिया और ये भंगड़ा चीज ही ऐसी हर हर बंदे च भंगड़ा होंदा हर इंसान च भंगड़ा होंदा कुछ लोग ज्यादा कुछ लोग भंगड़ा पा लेंदे ने ते कुछ लोग हाथ भी ओखा ही लाउंदे रिफत है ना अच्छा रिफत بڑا مزہ کومل طبیعت کی طرح ہوتی ہے میری طبیعت ہاں سنجیدہ ہے چلبلی ہے مذاق کرے نہیں رہنی ہے بالکل مذاق چل رہا ہے ایک دفعہ جتھا وینی ہے دوبارہ وینی ہے تو میری بڑی اچھی واقفیت بڑی ہندی سب نال ہسی مذاق اچھا ہر ایک نال اساں نال گھل مل ویندے ہو یا جج کریندے ہو نے بعد گھل ہاں جی نہیں نہیں میں ہر ہر کے نال گھل مل وینی ہے جج نہیں کریں اچھا مزے دی گل ہے کومل نال میری دوجی ملاقات ہو سی کومل میرے نال میں کوئی لگ دے کہ دوجی ملاقات ہے اور میں نے سو اے جے میک اپ روم وچ آیا نا تے میں کہ کومل تے اے سونی اسمائل دیتی واقعی ایک دوستانہ اسمائل ہے کومل اچھا لگ دیتی ہے واقعی
ਸਖੋ ਬਹੁ ਪਿਆਰ ਕੀਤੇ ਮੇਰੇ ਨਾਲ ਕੈਸੀ ਆਪ ਠੀਕ ਹੈ ਅੱਗੋਂ ਰਿਟਰਨ ਵੀ ਮੇਰੇ ਕੋ ਉਵੇਂ ਹੀ ਕਰਨਾ ਚਾਹੀਦਾ ਮੈਂ ਬੰਦੇ ਕੋ ਮਾਰ ਲੈਂਦੀ ਬੰਦੇ ਕੋ ਚਾਹੀਦੇ ਝੁਕ ਕੇ ਰਹੋ ਪਿਆਰ ਕਰੋ ਸਭ ਨਾਲ ਸਭ ਕੋ ਆਪਣੀ ਤਰ੍ਹਾਂ ਹੀ ਸਮਝੋ ਅੱਛਾ ਮਾਸ਼ਾਅੱਲਾ 17 ਸਾਲ ਥੀ ਕਿਨ ਸ਼ੋ ਬਿਜ਼ਨਸ ਆਇਆ ਤਾ ਕੋ ਇੱਕ ਲੰਬਾ ਅਰਸਾ ਥੀ ਗਏ ਕਿਆ ਇਨ ਫੀਲਡ ਚ ਕਿਆ ਸਿੱਖਿਆ ਤੁਸਾਂ ਕਿਆ ਤਾ ਕੇ ਲੱਗਦਾ ਮੈਂ ਕਿਆ ਸਿੱਖੇ ਥੀ ਇਨ ਫੀਲਡ ਤੋਂ ਕਿਆ ਹਾਸਿਲ ਕੇ ਕੀਤੇ ਇਹ ਪੁੱਛਣਾ ਮੈਂ ਤੁਹਾਨੂੰ ਹਾਸਿਲ ਕੁਝ ਨਹੀਂ ਕੀਤਾ ਕਹਿ ਨਹੀਂ ਨਹੀਂ ਆਪਣਾ ਕੰਮ ਕੀਤੇ ਮਤਲਬ ਜੀ ਤਰ੍ਹਾਂ ਨਾਲ ਇਤਨਾ ਅਰਸਾ ਗੁਜ਼ਾਰਨ ਤੋਂ ਬਾਅਦ ਕੋਈ ਰਿਟਰਨ ਮਿਲਦੇ ਨਾ ਉਹ ਨਹੀਂ ਹੁਣ ਇੱਕ ਟਾਈਮ ਆ ਗਈ ਹੈ ਕਿ ਪਹਿਲੇ ਚਲਦੇ ਹਨ ਸਾਡੇ ਥੀਏਟਰ ਤੇ ਸਕ੍ਰਿਪਟ ਉੱਥੇ ਐਕਟਰ ਦੀ ਜ਼ਰੂਰਤ ਹੁੰਦੀ ਹੈ ਹੁਣ ਉਹ ਗੱਲ ਕਹਿਣੀ ਹੁਣ ਐਕਟਰ ਦੀ ਜ਼ਰੂਰਤ ਕਹਿਣੀ ਡਾਂਸਰ ਦੀ ਜ਼ਰੂਰਤ ਹੈ ਸਕ੍ਰਿਪਟ ਬੰਦ ਥੀ ਚੁੱਕੇ ਐਕਟਰ ਐਕਟਰ ਉਹਨਾਂ ਵਾਸਤੇ ਥੀਏਟਰ ਵਾਸਤੇ ਬਲਡਨ ਹੈ ਹੁਣ ਉਹਨੂੰ ਬਲਡਨ ਨਾ ਬਣਨ ਵਾਸਤੇ ਮੈਂ ਆਪਣੇ ਆਪ ਨੂੰ ਚੇਂਜ ਕਰਕੇ ਕਾਮੇਡੀ ਵਾਲੇ ਪਾਸੇ ਗਿਣਨਾ ਹੈ ਹੁਣ ਐਕਟਿੰਗ ਤੋਂ ਹਟ ਕੇ ਮੈਂ ਕਾਮੇਡੀ ਵਾਲੇ ਪਾਸੇ ਆ ਗਈ ਕਿਉਂਕਿ ਮੈਂ ਡਾਂਸ ਤੱਕ ਰਹਿੰਦੀ ਨੀ ਉਹ ਮੈਂ ਨਹੀਂ ਆਉਂਦਾ ਇੱਕ ਖੁਦਾਈ ਕੰਮ ਮੈਂ ਫਿਰ ਨਹੀਂ ਆਉਂਦਾ ਨਹੀਂ ਕਰ ਸਕਦੀ ਹੁਣ ਮੈਂ ਐਕਟਿੰਗ ਤੋਂ ਹਟ ਕੇ ਕਾਮੇਡੀ ਵਾਲੇ ਪਾਸੇ ਆ ਗਈ ਹਾਂ ਕਿ ਮੈਂ ਥੀਏਟਰ ਦੇ ਉੱਤੇ ਬਲਡਨ ਨਾ ਬਣਾ ਲੇਕਿਨ ਅੱਜ ਕੱਲ੍ਹ ਮਤਲਬ ਜਿਤਨੇ ਵੀ ਪਹਿਲੇ ਐਕਟਰਾਂ ਦੀ ਜ਼ਰੂਰਤ ਹੁੰਦੀ ਹੈ ਡਾਇਰੈਕਟਰ ਪ੍ਰੋਡਿਊਸਰ ਐਕਟਰ ਲਭੇਂਦੇ ਵਰਦੇ ਹੁੰਦੇ ਆ ਕਿ ਐਕਟਰ ਹੋਵੇ ਯਾਰ ਉਹ ਵਾਲਾ ਰੋਲ ਕਰਵਾਉਣੇ ਕੋਈ ਪਰਫੈਕਟ ਐਕਟਰ ਹੋਵੇ ਅੱਛੀਆਂ ਲਾਈਨਾਂ ਬੋਲੇ ਇੰਸਪੀਰੇਸ਼ਨ ਉਵੇਂ ਦੇ ਦੇਵੇ ਡਿਲੀਵਰੀ ਉਵੇਂ ਦੀ ਕਰੇ ਲੇਕਿਨ ਪਹਿਲੇ ਉਹ ਐਕਟਰ ਲਭੇਂਦੇ ਹੁਣ ਅੱਛੀ ਡਾਂਸਰ ਲਭੇਂਦੇ ਸਾਡੇ ਵਾਸਤੇ ਇਹ ਐਕਟਰਾਂ ਵਾਸਤੇ ਇਹ ਸਵਾਲ ਹੈ ਠੀਕ ਹੈ ਤਾਂ ਮੈਨੂੰ ਬੜੀ ਉਹਦੇ ਨਾਲ ਆਖਣਾ ਪੈਂਦੇ ਦੁੱਖ ਨਾਲ ਕਿ ਐਕਟਰਾਂ ਦੀ ਵੀ ਹੀ ਉਵੇਂ ਹੀ ਜ਼ਰੂਰਤ ਹੋਣੀ ਚਾਹੀਦੀ ਹੈ ਜਿਵੇਂ ਡਾਂਸਰ ਲੜਕੀਆਂ ਦੀ ਹੋਣੀ ਅੱਛਾ ਇਹ ਚੀਜ਼ ਇਹ ਡਿਮਾਂਡ ਪ੍ਰੋਡਿਊਸਰ ਨੇ ਕ੍ਰੀਏਟ ਕੀਤੀ ਹੈ ਡਾਇਰੈਕਟਰ ਨੇ ਕ੍ਰੀਏਟ ਕੀਤੀ ਹੈ ਜਾਂ ਆਵਾਮ ਨੇ ਕ੍ਰੀਏਟ ਕੀਤੀ ਹੈ ਡਿਮਾਂਡ ਕਿਹਨੇ ਕ੍ਰੀਏਟ ਕੀਤੀ ਦੇਖੋ ਜੀ ਥੀਏਟਰ ਤੇ ਡਰਾਮਾ ਦੇਖਣ ਜਿਹੜੀ ਵੀ ਪਬਲਿਕ ਆਉਂਦੀ ਹੈ ਉਹ ਡਰਾਮਾ ਦੇਖਣ ਆਉਂਦੀ ਠੀਕ ਉਹ ਕੋਈ ਇਕੱਲਾ ਡਾਂਸ ਦੇਖਣ ਨਹੀਂ ਆਉਂਦੀ ਇਕੱਲੀ ਕਾਮੇਡੀ ਦੇਖਣ ਨਹੀਂ ਆਉਂਦੀ ਇਕੱਲੀ ਐਕਟ ਦੇਖਣ ਨਹੀਂ ਆਉਂਦੀ ਉਹ ਮਿਕਸ ਹੁੰਦੇ ਲੇਕਿਨ ਹੁਣ ਸਾਡੇ ਜਿਹੜੇ ਕਮਰਸ਼ੀਅਲ ਪੁਆਇੰਟ ਆਫ ਵਿਊ ਨਾਲ ਸੋਚਣਨ ਕਿ ਹਾਂਜੀ ਹਾਂਜੀ ਉਹ ਇਹ ਚਾਹੁੰਦੇ ਨੇ ਕਿ ਅਸ ਲੜਕੀਆਂ ਅੱਛੀਆਂ ਅੱਛੀਆਂ ਹੋਣ ਡਾਂਸ ਕਰਨ ਡਾਂਸ ਤੋਂ ਬਾਅਦ ਇਹ ਡਰਾਮਾ ਵਾਇੰਡ ਅਪ ਥੀ ਵਣੇ ਲੇਕਿਨ ਹੁਣ ਸਾਡੇ ਈਡੀਓ ਸਾਹਿਬ ਆਏ ਨਵੇਂ ਉਹ ਉਹਨਾਂ ਨੇ ਬੜਾ ਅੱਛਾ ਸਿਸਟਮ ਬਣਾਇਆ ਬੜਾ ਅੱਛਾ ਮਾਹੌਲ ਹੈ ਉਹ ਇਵੇਂ ਹੁਣ ਵੀ ਇਵੇਂ ਸਕ੍ਰਿਪਟ ਖੋਲ ਕੇ ਰੱਖਿਆ ਸਭ ਕਿਵੇਂ ਲੱਗਦਾ ਪਈ ਕਿ ਸਵਾਲ ਦਾ ਜ਼ਿੰਦਾ ਥੀ ਵਣਾ ਲਏ ਸਕ੍ਰਿਪਟ ਖੋਲ ਕੇ ਰੱਖੇ ਨੇ ਲਾਈਨ ਟੂ ਲਾਈਨ ਦੇ ਦੇਣ ਉਹਦੇ ਵਿੱਚ ਹੁਣ ਐਕਟਰਾਂ ਦੀ ਜ਼ਰੂਰਤ ਪਈ ਸੀ ਐਕਟ ਕਰਨ ਦਾ ਜਿਹੜੇ ਸਾਡੇ ਜੂਨੀਅਰ ਐਕਟਰ ਹੈ ਉਹਨਾਂ ਕੋ ਵੀ ਮਿਹਨਤ ਕਰਨੀ ਪਈ ਸੀ ਜਿਹੜੀ ਡਾਂਸਰ ਲੜਕੀਆਂ ਈਵਨ ਕਿ ਜਿਤਨੀਆਂ ਡਾਂਸਰ ਹੈ ਉਹਨਾਂ ਕੋ ਡਰਾਮੇ ਨਾਲ ਕੋਈ ਉਹਨਾਂ ਦੀ ਅਟੈਚਮੈਂਟ ਨਹੀਂ ਹੁੰਦੀ ਇਹਦੇ ਬਾਵਜੂਦ ਉਹ ਜਿਹੜੇ ਸਾਡੇ ਏਡੀਐਨ ਪੇ ਉਹ ਪੁੱਛਦੇ ਨੇ ਤੁਹਾਰਾ ਰੋਲ ਕਿਆ ਹੈ ਇਹ ਡਰਾਮੇ ਕਾ ਸਕ੍ਰਿਪਟ ਕਿਆ ਹੈ ਤੁਹਾਨੂੰ ਪਤਾ ਇਹ ਡਰਾਮਾ ਕਿਆ ਹੈ ਤੁਮ ਮੈਸੇਜ ਕਿਆ ਦੇ ਰਹੀ ਹੋ ਪਬਲਿਕ ਨੂੰ ਤਾਂ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਲੱਗਦਾ ਕਿ ਡਰਾਮਾ ਰਿਪੀਟ ਸੀ ਠੀਕ ਹੈ ਉਹ ਦੌਰ ਵਾਪਸ ਆ ਸੀ ਲੋਕ ਫੈਮਿਲੀਜ਼ ਵੀ ਆਸਨ ਦੇਖਣ ਵਾਸਤੇ ਜਿਹੜੇ ਕਿ ਹੁਣ ਖਤਮ ਥੀ ਗਏ ਹਾਂ ਹਾਂ ਬਿਲਕੁਲ ਬਹੁਤ ਖਤਮ ਥੀ ਗਏ ਹੁਣ ਇਵੇਂ ਮਤਲਬ ਇਵੇਂ ਸਮਝੋ ਕਿ 2.5 ਮਹੀਨੇ 3 ਮਹੀਨੇ ਥੀ ਗਏ ਨਵੇਂ ਉਹਨਾਂ ਜਿਹੜੇ ਸਾਡੇ ਆਏ ਤਾਂ ਵਲਦਾ ਵਾਪਸ ਆਉਂਦਾ ਪਈ ਹੈ ਮਾਹੌਲ ਉਹ ਵਲਦਾ ਸਕ੍ਰਿਪਟ ਸ਼ੁਰੂ ਕਰੇ ਨੇ ਬੈਂਕ ਦੁਆ ਹੈ ਕਿ ਅੱਲਾ ਕਰੇ ਇਨਸ਼ਾ ਅੱਲਾ ਇਨਸ਼ਾ ਰਿਫਤ ਰਿਫਤ ਤੁਸਾਂ ਕਿ ਆਗ ਸੋ ਔਰ ਮੈਂ ਗਲਾਇਤ ਮੈਨਾਂ ਕਿ ਸਿਆਸਤ ਮੈਂ ਮਾਸ਼ਾਅੱਲਾ ਅੱਛਾ ਕਾਰਕੁਨ ਹਨ ਕੰਮ ਕਰਨ ਦੇ ਬੇਨਤੀ ਚਾਹੀਦੇ ਮੈਂ ਕਿ ਮੈਂ ਸਿਆਸਤ ਅੱਲਾ ਸ਼ੋਅ ਨਿਕਲੇ ਨਹੀਂ ਥੋੜ੍ਹਾ ਦੂਰ ਨਹੀਂ ਅੱਛਾ ਬਾਕਾਇਦਾ ਲਿਖਾ ਹੈ ਕਿ ਸਿਆਸਤ ਤੇ ਡਿਸਕਸ ਨਹੀਂ ਕਰਨੀ ਅੱਛਾ ਵੈਸੇ ਉਵੇਂ ਓਵਰਆਲ ਹੈ ਖਾਤੂਨ ਜਿਹੜੀ ਆਉਂਦੀ ਹੈ ਸਿਆਸਤ 'ਚ ਉਹ ਕਿਆ ਕਿਆ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਾਉਂਦੇ ਕਿਉਂਕਿ ਤਾਂ ਮਰਦ ਹਜ਼ਾਰ ਜ਼ਿਆਦਾ ਨਜ਼ਰ ਆਉਂਦੇ ਇਹ ਫੀਲਡ 'ਚ ਅਸਾਂ ਗੱਲ ਕਰੇ ਸੋ ਖਵਾਤੀਨ ਘੱਟ ਆਉਂਦੇ ਉਹਨਾਂ ਕੋਲ ਪਰਮਿਸ਼ਨ ਘੱਟ ਮਿਲਦੀ ਇੱਥੇ ਤੁਹਾਨੂੰ ਪਰਮਿਸ਼ਨ ਮਿਲ ਗਈ ਔਰ ਇਹ ਫੀਲਡ 'ਚ ਮੁਸ਼ਕਲਾਂ ਦਾ ਕਿਵੇਂ ਸਾਹਮਣਾ ਕਰਨਾ ਪਿਆ ਤੁਹਾਨੂੰ ਆਪਣਾ ਨਾਮ ਬਣਾਉਣ ਵਾਸਤੇ ਅੱਗੋਂ ਆਉਣ ਵਾਸਤੇ ਕਿੰਨੀ ਮਿਹਨਤ ਦਰਕਾਰ ਥੀ ਮਿਹਨਤ ਤਾਂ ਮੈਂ ਆਪਕੋ ਪਹਿਲਾਂ ਹੀ ਬਤਾਇਆ ਕਿ ਮੇਰਾ ਜੋ ਤਾਲੁਕ ਹੈ ਬੈਕਗਰਾਊਂਡ ਹੈ ਉਹ ਸਟਰੋਂਗ ਪੋਲੀਟੀਕਲੀ ਹੈ ਕਸੂਰ ਸੇ ਮੈਂ ਬਿਲੋਂਗ ਕਰਤੀ ਹੂੰ ਮੇਰਾ ਬਾਈ ਇਲਾਕਾ ਕਸੂਰ ਹੈ ਰਹਿਤੀ ਮੈਂ ਲਾਹੌਰ ਮੈਂ ਹੂੰ ਤੋ ਵੋ ਬਚਪਨ ਸੇ ਹੀ ਇੱਕ ਸਿਆਸੀ ਘਰ ਮੇ ਮਤਲਬ ਖਾਨਦਾਨ ਮੇ ਸਿਸਟਮ ਦੇਖਦੇ ਚਲੇ ਆਏ ਤੋ ਬਸ ਬਾਏ ਚਾਂਸ ਹੀ ਆ ਗਈ ਚਲੋ ਆ ਤਾਂ ਗਏ ਲੇਕਿਨ ਖਵਾਤੀਨ ਕੋ ਇਹ ਫੀਲਡ ਵਿੱਚ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਥਿਆ
خواتین کو میں سمجھتی ہوں کہ ہر فیلڈ میں ہی مشکل کا سامنا کرنا پڑتا ہے, کوئی ایسی فیلڈ نہیں ہے جس میں نہیں کرنا پڑتا, ہر جگہ ہی کرنا پڑتا ہے. لیکن اس میں یہ ہے کہ آپ کے اوپر بھی کچھ چیزیں منحصر ہوتی ہیں کہ آپ ان کو اپنے اوپر لاگو کریں, اپنا کریکٹر اتنا اسٹرانگ کریں کہ کوئی آپ کی طرف دیکھے نا اس کو پتا چلے کہ یہ آگے سے مجھے کھا جائے گی. میں حقیقت ہے لاہور میں اسی طرح مشہور ہوں, میں کسی کو بھی کوئی بھی بات کرنا چاہے نا وہ میرے چہرے کی طرف دیکھتا ہے سائڈ میں ہو جاتا ہے, نہیں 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 یہ ایسے بات. تو یہ ہے کہ ایک آپ کے ایکسپریشن ایسے ہونے چاہیے کہ جب آپ مردوں میں موو کر رہے ہیں کہ کسی کی ضرورت نہ ہو کہ آپ کو بات کر سکے. تو یہ میں نے تو اپنے اوپر یہ ہے خول چڑھایا ہوا ہے اور میں ہوں بھی اسٹرکٹ, بہت زیادہ اسٹرکٹ اس معاملے. اچھا اوے لیگ پولنگ دے سے گل کرنے تے مرد حضرات نے چاند ہے خاتون اگوا. ہاں جی اسی لیے ہمارا وومن ونگ توڑا ہوا ہے, مرد حضرات نہیں وومن ونگ ہمارا پاکستان تحریک انصاف کا توڑا ہوا ہے, اور مرد کبھی بھی نہیں چاہتے کہ عورت ان سے آگے نکلے, حالانکہ عورتوں میں پوٹینشیل زیادہ ہے بہ نسبت مردوں کے. بالکل ہر چیز میں, مطلب آپ دیکھیں کہ وہ آگے بڑھنے کا ان میں بہت جذبہ ہے کہ جو ایک چیز چھاپ ہمارے معاشرے میں ہے کہ مرد ہی سب کچھ ہے, اس ایک چیز کو ختم کرنے کے لیے عورت زیادہ محنت کرتی ہے اور وہ نظر بھی آتی ہے, اور یہ جو مرد حضرات ہیں وہ ان کو آگے نہیں نکلنے دیتے, بے شک وہ سماجی ہی کام کیوں نہ ہو, اس میں بھی وہ کہتے ہیں کہ لیڈنگ رول ہمارا ہی ہو, ہم ہی آگے ہوں, عورتیں جن کی محنت ہوتی وہ پیچھے. اچھا یہ ہر جگہ تے ہے. ہاں جی ہر جگہ کے یہ حقیقت ہے, ہر جگہ تے خواتین جڑی ہے یا عورت ہے نہیں کوشش کیتی رہندی ہے کہ اگوں آوے تھے, لیکن عورت محنتی ہے, کوشش کرندی ہے اور اپنا نام بھی بنیندی ہے. لیکن اثر یہ دے ہیں کہ زیادہ تر اداریاں وچ جڑا ہے جڑی مین سیٹ ہے عمر کول ہے بھائی, اور کولے ون واسطے تیار کیا نہیں ہوندے ہو. اچھا جناب جمیل لوہار ہا وچ ہاں ملے دے مرد بھی ساڈا بیٹھن تھے. اچھا جمیل چار البم آ چکے جی, اور مزید کیا کام تھیندا پے جی؟ بالکل ایک تو گانا انشاءاللہ ریلیز ہے, دوسرا میں اپنے 6 to 7 سانگ ایسے نے جنہاں تے کم کر رہے ہیں, اور انشاءاللہ جنہاں بھی میں پیچھے جو بھی کیتا ہے انہاں تو ہٹ کے انشاءاللہ میں ہاں جی کوشش نظر آواں گا اور کوشش کراں گا, کیونکہ اسی بڑے اچھے لیول دے ویڈیو بڑے اچھے لیول دے آڈیو اسی ریکارڈ کر چکے ہیں, اور انشاءاللہ ویڈیو تے کام ہو رہا ہے آڈیو ریکارڈ ہو گئے ہیں, تو انشاءاللہ اچھی ایک اپنے جڑے میرے چاہن والے نے میرے من پیار کرنے والے لوگ نے انہوں نے ایک اچھا میں کوشش کر رہا ہوں میوزک دین دی. تھینک یو جناب جمیل لوہار صاحب ہنسانل لاہور تو تشریف گھن کے, بہت بہت شکریہ جناب تو تشریف گھن کے, اسپیشل سارے لوگوں واسطے سارے واسطے سارے جنوبی پنجاب دے لوگوں واسطے بہت بہت شکریہ تو تشریف گھن کے. جی میں بھی یہی کہاں گا آشا کہ تو تہاڈی بڑی مہربانی, آشا بہت اچھی اینکر بڑی اچھی ہوسٹ, اور بڑا مزہ آیا تو نال انٹرویو کر کے, پتہ نہیں چلیا ٹائم دا بالکل. تھینک یو جناب بہت شکریہ جناب کومل ناز ہن, اور بہت شکریہ کومل دنند خراب کیتی ہے سا والے شکریہ ادا کرے دی پیا چار دی تھے. تھینک یو بابا شکریہ جناب تو سر تشریف گھن کے, اور بہت اچھا وی لگا جناب, اور سن رفت ہن پہ رفت سعود ہن شاعرہ ہن پہ, اور جناب جی سیاسی ورکر بھی ہن پہ ڈاس چکے ہیں سماجی کارکن بھی ہن, بہت شکریہ تمہارا بہت شکریہ آشا آپ کا. اور جناب جی اس سارے واسطے کہنا ہے نا سے نکو پھڑ گئے دے سے پکڑ گئے دے سے اپنے پرے واسطے بہت بہت شکریہ. مجھے اچھا لگا, بہت ہی اچھا لگا, بہت بہت شکریہ آپ لوگوں کے ساتھ یہ پروگرام کر کے بہت اچھا. تھینک یو جناب, اور آخر جمیل لوہار صاحب ایک گیت دی فرمائش بھنگڑا. مِتراں نا پیار اے کوئی چھولے آدا مٹ نہیں, واچ اٹ ٹو می بوائے. مِتراں نا پیار اے کوئی چھولے آدا مٹ نہیں, اکھ لگ غیراں دے توں اکھاں نا اے کڈ نہیں, اکھ لگ غیراں دے توں اکھاں نا اے کڈ نہیں. وساں گے نا وسن دے آگے ویرنے نی تینوں بیا کل جاندا ہاں بیا کل جاندا بے کیڑا ویرنے تینوں بیا کل جاندا ہاں بیا کل جاندا بے کیڑا ویرنے تینوں بیا کل جاندا اوئے. Thank you.
ਦੀ ਉੱਚੀ ਸ਼ਾਨ ਹੈ ਸਾਡਾ ਸੋਹਣਾ, ਉਹ ਸਾਡਾ ਸੋਹਣਾ ਪਾਕਿਸਤਾਨ ਹੈ ਸਾਨੂੰ ਇਹਦੇ ਉੱਤੇ, ਉਹ ਸਾਨੂੰ ਇਹਦੇ ਉੱਤੇ ਮਾਣ ਹੈ। ਫਿਰ ਮੇਰੇ ਆ ਚੁਗਨੀ ਆਏ ਸਾਂ, ਮੇਰੇ ਆ ਚੁਗਨੀ ਕਹਿੰਦੀ ਹੈ ਜਿਹੜੀ ਨਾਮ ਅਲੀ ਦਾ, ਉਹ ਨਾਮ ਅਲੀ ਦਾ ਲੈਂਦੀ ਹੈ ਜਿਹੜੀ ਬਹਿ ਕੇ ਕਲਮਾ ਕਹਿੰਦੀ ਹੈ। ਉਹ ਮੇਰੀ ਚੁਗਨੀ ਦਾ ਧਾਗਾ ਕਾਲਾ ਸ਼ਰਮਾ ਰੱਖੇ, ਵੰਡਰਫੁਲ ਸੌਂਗ। ਔਰ ਥੈਂਕ ਯੂ ਜਨਾਬ ਜਮੀਲ ਲੋਹਾਰ ਹਨ ਸਾਰੇ ਨਾਲ। ਔਰ ਮੈਂ ਨਾਜ਼ਰੀਨ ਕੋ ਦੱਸ ਦੇਵਾਂ ਕਿ ਸਪੈਸ਼ਲੀ ਸਾਰੇ ਵਾਸਤੇ, ਸਾਰੇ ਨਾਜ਼ਰੀਨ ਵਾਸਤੇ ਲਾਹੌਰ ਤੋਂ ਤਸ਼ਰੀਫ ਗਿਣ ਕੇ ਹਨ ਬੜੇ ਹੀ ਫੇਮਸ ਔਰ ਬਹੁਤ ਹੀ ਮਸ਼ਹੂਰ ਔਰ ਬਹੁਤ ਖੂਬਸੂਰਤ ਆਵਾਜ਼ ਦੇ ਮਾਲਿਕ ਜਮੀਲ ਲੋਹਾਰ। ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ ਜਨਾਬ, ਤੁਹਾਡੀ ਪਰਫਾਰਮੈਂਸ ਦਾ ਕਿਆ ਪਰਫਾਰਮੈਂਸ ਹੈ, ਵਾਹ ਜੀ ਵਾਹ ਜੀ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਔਰ ਮੈਂ ਸ਼ੁਕਰੀਆ ਅਦਾ ਕਰਨਾ ਜੀ ਵਸੇਬ ਚੈਨਲ ਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਇਨਵਾਈਟ ਕੀਤਾ ਹੈ, ਔਰ ਮੈਂ ਸਪੈਸ਼ਲ ਔਲਰੇਡੀ ਸੁਬਹਾ ਸੁਬਹਾ ਉਠਾਇਆ ਵੀ ਹੈ। ਕੋਮਲ ਨਾਜ਼ ਹਨ, ਬਹੁਤ ਸੀਨੀਅਰ ਆਰਟਿਸਟ ਹਨ, ਅਸੀਂ ਇਹਨਾਂ ਕੋ ਵੈਲਕਮ ਵਾਕਸੋ ਖੁਸ਼ ਆਮਦੀਦ ਕੋਮਲ। ਕੀ ਹਾਲ ਹੈ ਸਾਰੀ ਆਦਰ ਨਾਲ, ਖੁਸ਼ ਨਸੀਬੀ ਹੈ, ਜ਼ਹਿਨ ਨਸੀਬੀ ਹੈ ਕਿ ਅੱਜ ਸਾਰੇ ਨਾਲ ਕੋਮਲ ਹਨ। ਤੇ ਕੋਮਲ ਬੜਾ ਔਖਾ ਟਾਈਮ ਦੇ ਰਹੇ, ਕੋਮਲ ਇਤਨੀ ਮਸਰੂਫੀਅਤ ਕਿਆ ਹੈ ਤੇ ਯਾ ਸਵੇਰ ਨਾਲ ਉੱਠਣਾ ਮੁਸ਼ਕਿਲ ਹੈ, ਫਜ਼ਰ ਕੋ ਉੱਠਣਾ ਮੁਸ਼ਕਿਲ ਹੈ, ਬਿਲਕੁਲ ਨਹੀਂ ਯਾਰ। ਅੱਜ ਨਿੰਦ ਦੀ ਕੁਰਬਾਨੀ ਦਿੱਤੀ ਹੈ? ਹਾਂਜੀ, ਕੁਰਬਾਨੀ ਦਿੱਤੀ ਗਈ, ਪਹਿਲੇ ਵੀ ਕੁਰਬਾਨੀ ਗਈ, ਹੁਣ ਵੀ ਕੁਰਬਾਨੀ, ਈਦ ਤੇ ਵਾਲੀ ਕੁਰਬਾਨੀ ਮਿਕਸ ਥੀ ਗਈ। ਠੀਕ ਹੈ, ਥੈਂਕ ਯੂ, ਬਹੁਤ ਸ਼ੁਕਰੀਆ ਜਨਾਬ। ਇਹਨਾਂ ਦੇ ਨਾਲ ਹੀ ਸਾਨਾਲ ਇੱਕ ਵਈ ਖਾਤੂਨ ਹਨ ਜਿਨ੍ਹਾਂ ਦਾ ਤਾਲੁਕ ਲਾਹੌਰ ਤੋਂ ਹੈ, ਸ਼ਾਇਰਾ ਹਨ ਤੇ ਸਮਾਜਿਕ ਕਾਰਕੁਨ ਹਨ ਜਨਾਬ, ਸਿਆਸੀ ਕਾਰਕੁਨ ਵੀ ਹਨ ਤੇ, ਔਰ ਜਨਾਬ ਸਪੋਰਟ ਐਂਡ ਕਲਚਰ ਫੈਡਰੇਸ਼ਨ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਨ ਸਾਨਾਲ ਰਿਫਤ ਮਸੂਦ ਹਨ, ਅਸੀਂ ਇਹਨਾਂ ਕੋ ਵੈਲਕਮ ਆਕਸੋ, ਖੁਸ਼ ਆਮਦੇ। ਬਹੁਤ ਸ਼ੁਕਰੀਆ ਰਿਫਤ, ਤੁਹਾਕੋ ਗੁੱਡ ਮਾਰਨਿੰਗ ਆਕਸੋ। ਇਹ ਦੱਸੋ ਕਿ ਸਫ਼ਰ ਤੁਹਾਡਾ ਕਿਵੇਂ ਰਿਹਾ ਲਾਹੌਰ ਤੋਂ ਮੁਲਤਾਨ ਆਉਣ ਦਾ? ਲਾਹੌਰ ਸੇ ਮੁਲਤਾਨ ਆਨੇ ਕਾ ਸਫ਼ਰ ਬਹੁਤ ਅੱਛਾ ਰਿਹਾ, ਔਰ ਸਬਸੇ ਜ਼ਿਆਦਾ ਖੁਸ਼ੀ ਇਹ ਥੀ ਕਿ ਯਹਾਂ ਪੇ ਮੇਰੀ ਬਹਿਨ ਰਹਿਤੀ ਹੈ, ਉਨਸੇ ਮਿਲਣਾ ਥਾ ਈਦ ਕੇ ਬਾਅਦ, ਔਰ ਫਿਰ ਸੈਕਿੰਡਲੀ ਮੈਂ ਯਹਾਂ ਪੇ ਇੱਕ ਮੁਸ਼ਾਇਰੇ ਕੇ ਲੀਏ ਆਈ ਥੀ, ਔਰ ਸਾਥ ਹੀ ਫਿਰ ਵਸੇਬ ਚੈਨਲ ਵਾਲੋਂ ਨੇ ਮੁਝੇ ਪਕੜ ਗਿੱਦਾ, ਛੱਡ ਗਿੱਦਾ, ਹਾਈਜੈਕ ਕਰ ਲਿਆ। ਤੋ ਵਸੇਬ ਚੈਨਲ ਕਾ ਵੀ ਸ਼ੁਕਰੀਆ ਅਦਾ ਕਰੂੰਗੀ ਕਿ ਉਹਨਾਂ ਨੇ ਮੁਝੇ ਇਨਵਾਈਟ ਕੀਆ ਔਰ ਮੌਕਾ ਦਿਆ ਕਿ ਮੁਲਤਾਨ ਕੇ ਲੋਗੋਂ ਸੇ ਮਿਲੂੰ। ਥੈਂਕ ਯੂ ਜਨਾਬ। ਅੱਛਾ, ਗੱਪਸ਼ਪ ਵੀ ਚੱਲ ਸੀ ਆਪਣੇ ਤਰ੍ਹਾਂ ਮਹਿਮਾਨਾਂ ਦੇ ਨਾਲ, ਔਰ ਜਨਾਬ ਜੀ ਮੈਂ ਥੋੜ੍ਹੀ ਗੱਲ ਕਰਨਾ ਚਾਹਾਂ ਆਪਣੇ ਨਾਜ਼ਰੀਨ ਨਾਲ। ਗੱਲ ਥੀਂਦੀ ਪਈ ਹੈ ਖੁਸ਼ੀ ਵੰਡਣ ਦੀ, ਗੱਲ ਥੀਂਦੀ ਪਈ ਹੈ ਕਿਉਂਕਿ ਸਾਰੇ ਜਿਹੜਾ ਪ੍ਰੋਗਰਾਮ ਹੁੰਦੇ, ਸਾਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਐਸੇ ਲੋਕਾਂ ਕੋ ਸੱਦੂੰ ਕਿ ਜਿਹਦੇ ਨਾਲ ਅਗਰ ਮਤਲਬ ਤੁਸੀਂ ਉਦਾਸ ਸੀ ਹੋ ਤਾਂ ਖੁਸ਼ ਥੀ ਹੋ, ਅੱਜ ਕੋਸ਼ਿਸ਼ ਇਹੋ ਹੈ ਸਾਰੀ, ਔਰ ਯਕੀਨਨ ਤੁਸੀਂ ਇੰਜੋਏ ਕਰੇ ਸੋ ਅੱਜ ਦੇ ਸ਼ੋਅ ਕੋ। ਅੱਛਾ, ਤਾਰੇ ਵਾਲੇ ਚਲਸੂ ਔਰ ਜਮੀਲ ਲੋਹਾਰ ਹਨ ਸਾਰੇ ਨਾਲ, ਮੈਂ ਇਹਨਾਂ ਨਾਲ ਗੱਲ ਕਰ ਸਕਾਂ, ਫੋਕ ਸਿੰਗਰ ਹਨ ਮਾਸ਼ਾ ਅੱਲਾਹ, ਔਰ ਵਾਲਿਦ ਵੀ ਇਹਨਾਂ ਦੇ ਜਨਾਬ ਫੋਕ ਸਿੰਗਰ ਹਨ ਪੇ, ਔਰ ਮੰਝੇ ਹੋਏ ਵਾਲਿਦ ਦੇ ਮੰਝੇ ਹੋਏ ਬੇਟੇ ਆਖ ਸਕਦੇ ਹਾਂ। ਅੱਛਾ, ਮੈਂ ਹੁਣ ਆਖ ਸਕਦਾ ਕਿ ਇਹ ਚੱਲ ਤੁਹਾਨੂੰ ਵਿਰਾਸਤ ਤੋਂ ਮਿਲੀ? ਠੀਕ ਹੈ, ਮਾਸ਼ਾ ਅੱਲਾਹ ਅੱਠ ਭੈਣ ਭਰਾ ਹੋ, ਤੁਹਾਨੂੰ ਹੀ ਸ਼ੌਕ ਥੀ, ਤੁਹਾਡੀ ਹੀ ਆਵਾਜ਼ ਅੱਛੀ ਹੈ, ਇਹਦਾ ਕਿਆ, ਇਹਦੀ ਕਿਆ ਤੁਹਾਨੂੰ ਰੀਜ਼ਨ ਨਜ਼ਰ ਆਉਂਦੇ ਕਿ ਤੁਸੀਂ ਕਿਉਂ ਅੱਗੋ ਆਏ? ਅੱਠ ਭੈਣ ਬਈ ਨੇ, ਲੇਕਿਨ ਉਹਨਾਂ ਵਿੱਚੋਂ ਮੈਨੂੰ ਸ਼ਰਫ ਹਾਸਲ ਹੋਇਆ ਸਿੰਗਿੰਗ ਦਾ। ਯਾ ਅੱਬਾ ਨੇ ਦਿੱਠਾ ਕਿ ਤੁਹਾਡੇ ਵਿੱਚ ਇਹ ਕੁਆਲਿਟੀਜ਼ ਹਨ ਪੇ?
ਜੀ ਇਹ ਤੇ ਆਵਾਮ ਬਿਹਤਰ ਜਾਣਦੀ ਹੈ, ਅਸੀਂ ਤੇ ਕਿਉਂਕਿ ਹਰ ਬੰਦੇ ਨੂੰ ਇਹ ਲੱਗਦਾ ਹੈ ਕਿ ਮੈਂ ਇੱਕ ਅੱਛਾ ਫਨਕਾਰ ਹਾਂ, ਲੇਕਿਨ ਮੇਰੇ ਵਾਲਦ ਸਾਹਿਬ ਕਰਦੇ ਸਨ ਉਹ ਨਾਲ, ਕਿਉਂਕਿ ਉਹ ਥੀਏਟਰ ਲਾਈਨ ਪੁਰਾਣੇ ਵਕਤਾਂ 'ਚ ਥੀਏਟਰ ਹੁੰਦੇ ਸਨ, ਆਪਣਾ ਮੇਲੇ ਠੇਲਿਆਂ 'ਚ ਥੀਏਟਰ ਲੱਗਦੇ ਸਨ, ਉਹਨਾਂ ਵਿੱਚ ਉਹ ਗਾਉਂਦੇ ਸਨ ਔਰ ਮਾਸ਼ਾਅੱਲਾ ਨਾਮਵਰ ਆਰਟਿਸਟ ਹਨ ਉਹਨਾਂ ਦੇ, ਅਮੀਨ ਲੋਹਾਰ ਸਾਹਿਬ ਉਹਨਾਂ ਦਾ ਨਾਂ ਹੈ, ਉਹਨਾਂ ਦਾ ਇੱਕ ਗਾਣਾ ਬੜਾ ਮਸ਼ਹੂਰ ਹੋਇਆ ਸੀ ਜਿਹਦੇ ਬੋਲ ਨੇ ਲੈ ਲੈ ਕੁੰਜੀਆਂ ਰੱਖ ਲੈ ਸਰਾਣੇ ਚੱਲੀਆਂ ਮੈਂ ਪੇਕਿਆਂ ਨੂੰ, ਬਾਲੀ ਜੱਟੀ ਦੇ ਨਾਲ ਉਹ ਆਇਆ ਸੀ ਗਾਣਾ, ਮੇਰੇ ਵਾਲਦ ਸਾਹਿਬ ਨੇ ਗਾਇਆ ਉਹ, ਉਹਨਾਂ ਨਾਲ ਵੇਖ ਵੇਖ ਕੇ ਸਕੂਲ ਦਾ ਘੱਟ ਅਤੇ ਗੁਲੂਕਾਰੀ ਦਾ ਜ਼ਿਆਦਾ ਮੈਨੂੰ ਸ਼ੌਕ ਹੋ ਗਿਆ, ਇਸ ਵਾਸਤੇ ਥੋੜ੍ਹਾ ਜਿਹਾ ਸਕੂਲ ਵੀ ਮੈਂ ਥੋੜ੍ਹਾ ਜਿਹਾ ਘੱਟ ਗਿਆ, ਲੇਕਿਨ ਗੁਲੂਕਾਰੀ ਦੇ ਵਿੱਚ ਮੈਨੂੰ ਬੜੀ ਚੰਗੀ ਤਰ੍ਹਾਂ ਯਾਦ ਹੈ, ਪਹਿਲਾ ਜਿਹੜਾ ਮੇਰਾ ਪਹਿਲੀ ਐਂਟਰੀ ਹੈ 6-7 ਸਾਲ ਦੀ ਉਮਰ 'ਚ ਮੈਂ ਪਹਿਲੀ ਐਂਟਰੀ ਆਪਣੀ ਪਹਿਲੀ ਪਹਿਲਾ ਸਟੇਜ ਕੀਤਾ, ਉਹ ਖੈਰਪੁਰ ਟਾਮੇ ਵਾਲੀ ਇੱਕ ਮੇਲਾ ਲੱਗਦਾ, ਹਾਲੇ ਵੀ ਲੱਗਦਾ ਲੇਕਿਨ ਉਦੋਂ ਬੜਾ ਵੱਡਾ ਮੇਲਾ ਲੱਗਦਾ ਸੀ, ਅਤੇ ਉੱਥੇ ਮੈਨੂੰ ਪਹਿਲੀ ਦਫ਼ਾ ਉਹਨਾਂ ਨੇ ਸਟੇਜ ਦੇ ਉੱਤੇ ਮੈਂ ਕਿਹਾ ਮੈਂ ਵੀ ਅੱਬਾ ਜੀ ਗਾਣਾ, ਉਹ ਹੈਰਾਨ ਹੋ ਗਏ ਯਾਰ ਤੂੰ 5-6 ਸਾਲ ਦਾ ਤੂੰ ਕੀ ਕਰੇਂਗਾ ਸਟੇਜ 'ਤੇ ਜਾ ਕੇ, ਲੇਕਿਨ ਜਦੋਂ ਮੈਨੂੰ ਉਹਨਾਂ ਨੇ ਸਟੇਜ 'ਤੇ, ਕਿਉਂਕਿ ਇੱਕ ਮਿਸਾਲ ਸਿਆਣੇ ਦਿੰਦੇ ਨੇ ਕਾਵਾਂ ਦੇ ਬੱਚੇ ਕਾਂ ਕਾਂ ਕਰਦੇ ਨੇ, ਅਤੇ ਉਹ ਇਸ ਤਰ੍ਹਾਂ ਫਿਰ ਉਹ ਪਹਿਲੀ ਵਾਰੀ ਮੈਂ ਸਟੇਜ 'ਤੇ ਜਦੋਂ ਇੰਟਰ ਹੋਇਆ ਆਵਾਮ ਨੇ ਐਪਰੀਸ਼ੀਏਟ ਕੀਤਾ, ਪਬਲਿਕ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਜਿਹੜੇ ਸਾਡੇ ਆਰਟਿਸਟ ਹਨ ਜਿਹੜੇ ਸਾਡੇ ਫਨਕਾਰ ਸਨ ਦੂਸਰੇ, ਉਹਨਾਂ ਦੇ ਹੈਰਾਨ ਰਹਿ ਗਏ ਕਿ ਯਾਰ ਇਹਨੇ ਕਦੀ ਜ਼ਿੰਦਗੀ 'ਚ ਅੱਗੇ ਕਦੀ ਨਹੀਂ ਗਾਇਆ, ਅਤੇ ਅੱਜ ਸਟੇਜ 'ਤੇ ਪਹਿਲੇ ਦਿਨ ਹੀ ਐਡਾ ਖੂਬਸੂਰਤੀ ਨਾਲ ਬੱਚਾ 6 ਸਾਲ ਦਾ, ਅਤੇ ਉੱਥੋਂ ਮੇਰਾ ਫਿਰ ਆਗਾਜ਼ ਹੋਇਆ, ਫਿਰ ਵਿੱਚ ਥੋੜ੍ਹਾ ਜਿਹਾ ਗੈਪ ਆ ਗਿਆ। ਅੱਛਾ ਉਹਦੀ ਰੀਜ਼ਨ ਵੀ ਜਾਣ ਸੋ ਅਸਾਂ ਕਿਉਂ ਗੈਪ ਆਇਆ, ਔਰ ਯਕੀਨਨ ਅੱਬਾ ਹੀ ਤੁਹਾਡੇ ਉਸਤਾਦ ਹੋ ਸਕਦੇ ਜਾਂ ਯਕੀਨਨ ਅੱਬਾ ਜਲ ਉਸਤਾਦ ਭਾਵੇਂ ਨੇ ਤੇ ਵੱਲ ਇਹਤਰਾਮ ਤਾਂ ਹੁੰਦੇ ਥੇ, ਵੱਲ ਉਹ ਜਿਹੜਾ ਨਾ ਅੱਬਾ ਦੀ ਡਾਂਟ ਡਪਟ ਵੀ ਕੁਝ ਵੱਧ ਫੈਂਦੀ ਹੈ ਨਾ, ਅੱਬਾ ਕੁਝ ਪਾਲਿਸ਼ ਕਰਨਾ ਚਾਹੁੰਦੇ ਨੇ, ਕੋਈ ਵਹੀ ਸ਼ੇਅਰ ਕਰਨਾ ਚਾਹੁੰਦੇ ਨੇ ਕਿ ਬੈਸਟ ਤੋਂ ਬੈਸਟ ਪਰਫਾਰਮੈਂਸ ਗਿਣ ਕੇ ਆਉਂ, ਜਿਵੇਂ ਤੇ ਮਜ਼ੀਦ ਗੁਫਤਗੂ ਕਰੇ ਸੋ ਨਾਜ਼ਰੀਨ ਬੇਲਾ ਤੇ ਛੋਟੀ ਬ੍ਰੇਕ ਤੇ ਕਿਥੇ ਹੀ ਨਵੇਂ ਸਾਰੇ ਨਾਲ ਇਹਦੇ ਵਿੱਚ ਕੋਈ ਵੀ ਬੰਦਾ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਉਹਨੂੰ ਐਪਰੀਸ਼ੀਏਟ ਨਹੀਂ ਕਰਦੇ, ਮੈਂ ਅੱਜ ਗੱਲ ਕਰਾਂਗਾ ਉਹਦੇ ਨਾਲ, ਇੱਕ ਸੁਤੇਲੇ ਬੱਚੇ ਵਰਗਾ ਪਿਆਰ ਯਾਨੀ ਕਿ ਕਰਦੇ ਨੇ, ਵਰਤਾਓ ਕਰਦੇ ਨੇ, ਇਸ ਤਰ੍ਹਾਂ ਹੀ ਮੈਨੂੰ ਥੋੜ੍ਹਾ ਜਿਹਾ ਮੈਂ ਖੁਦਾ ਗਿਆ ਕਿ ਯਾਰ ਬਸ ਮੈਂ ਨਹੀਂ ਇਹ ਕਰਨਾ, ਠੀਕ ਹੈ, ਲੇਕਿਨ ਉਸ ਤੋਂ ਬਾਅਦ ਫਿਰ 3-4 ਸਾਲ ਤੋਂ ਬਾਅਦ ਉਹ ਫਨਕਾਰ ਜਿਹੜਾ ਹੁੰਦਾ ਅੰਦਰ ਦਾ ਉਹ ਤਾਂ ਨਹੀਂ ਨਾ ਰੁਕ ਸਕਦਾ, ਉਹ ਫਿਰ ਉਸ ਮੈਨੂੰ ਦੁਬਾਰਾ ਫਿਰ ਇੱਕ ਵਾਰੀ ਮੈਂ ਇੱਕ ਸ਼ੋਅ ਮੈਨੂੰ ਮਿਲਿਆ ਪੰਜਾਬ ਆਰਟ ਕੌਂਸਲ ਦਾ ਲਾਹੌਰ, ਮੈਨੂੰ ਉਹਨਾਂ ਨੇ ਉੱਥੇ ਬੁਲਾਇਆ, ਉਹ ਫਿਰ ਪਬਲਿਕ ਦਾ ਪਿਆਰ ਵੇਖ ਕੇ ਫਿਰ ਇੱਕ ਵਾਰੀ ਦੁਬਾਰਾ ਉਹ ਫਿਰ ਮੈਂ ਇਹਨੂੰ ਮੁਸਤਕਿਲ ਤੌਰ 'ਤੇ ਮੈਂ ਸਟਾਰਟ ਕਰ, ਔਰ ਉਸ ਤੋਂ ਬਾਅਦ ਫਿਰ ਮੈਂ ਆਪਣੇ 4 ਐਲਬਮ ਕੀਤੇ, ਉਹਨਾਂ ਨੂੰ ਵੀ ਕਾਫੀ ਪਿਆਰ ਦਿੱਤਾ ਆਵਾਮ ਨੇ, ਮੈਂ ਸ਼ੁਕਰੀਆ ਅਦਾ ਕਰਨਾ ਵਾ ਸਾਰੀ ਆਵਾਮ ਦਾ, ਉਹਨਾਂ ਨੇ ਪਿਆਰ ਦਿੱਤਾ, ਅਤੇ ਇਸ ਤਰ੍ਹਾਂ ਹੀ ਤੁਸੀਂ ਗੱਲ ਕਰ ਰਹੇ ਸੋ ਕਿ ਵਾਲਦ ਸਾਹਿਬ ਦੀ ਡਾਂਟ, ਉਹ ਕਿਉਂਕਿ ਗੁਲੂਕਾਰ ਜਿਹੜਾ ਹੁੰਦਾ ਉਹਨੂੰ ਆਪਣੇ ਗਲੇ ਨਾਲ ਬੜਾ ਪਿਆਰ ਹੁੰਦਾ, ਅਤੇ ਖੱਟਾ ਚਿਕਨਾਈ ਵਾਲੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਵਾਲਦ ਸਾਹਿਬ ਡਾਂਟਦੇ ਸਨ ਕਿ ਤੂੰ ਨਹੀਂ ਇਹ ਖਾਣੀ, ਅਤੇ ਮੈਂ ਚੋਰੀ ਛੁਪੇ ਹੋਏ ਬੱਚਾ ਸਾਂ, ਮੈਂ ਖਾ ਲੈਣੀ, ਅਤੇ ਉਹ ਤੂੰ ਇਹ ਖਾਧੀ ਹੈ, ਮੈਂ ਕਹਿਣਾ ਜੀ ਅੱਬਾ ਜੀ ਥੋੜ੍ਹੀ ਜਿਹੀ ਖਾਧੀ ਹੈ, ਮੈਂ ਕਹਿਣਾ ਜੀ ਮਾਚਿਸ ਦੀ ਤੀਲ ਕਿੰਨੀ ਕੁ ਹੁੰਦੀ ਹੈ, ਉਹਦੇ ਨਾਲ ਪੂਰਾ ਅੱਗ ਲੱਗ ਜਾਂਦੀ, ਅਤੇ ਤੂੰ ਇੰਨਾ ਡਾਂਟ ਡਪਟ ਉਹਨਾਂ ਦੀ ਪੈਂਦੀ ਰਹਿੰਦੀ ਸੀ, ਅਤੇ ਪਿਆਰ ਵੀ ਉਹਨਾਂ ਦਾ ਮੈਨੂੰ ਮਿਲਿਆ, ਔਰ ਉਸਤਾਦ ਉਹ ਇੱਕ ਸ਼ਫੀਕ ਉਸਤਾਦ, ਇੱਕ ਪਿਆਰ ਕਰਨ ਵਾਲੇ ਉਸਤਾਦ, ਔਰ ਮੈਂ ਇਹ ਫਖਰ ਮਹਿਸੂਸ ਕਰਨਾ ਕਿ ਮੈਂ ਅਮੀਨ ਲੋਹਾਰ ਦੇ ਘਰ ਪੈਦਾ ਹੋਇਆ, ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਔਰ ਮੈਂ ਆਰਟ ਲੋਹਾਰ ਸਾਹਿਬ ਤੋਂ ਬੜਾ ਮੁਤਾਸਿਰ ਹਾਂ। ਸਹੀ ਮਾਸ਼ਾ। ਅੱਛਾ ਬੇ ਭੈਣ ਭਰਾਵਾਂ ਵਿੱਚ ਬਿਲਕੁਲ ਇੰਟਰਸਟ ਕਿਹਾ ਨਹੀਂ ਪਾਸੇ ਆਉਣ ਦਾ? ਇੱਕ ਹੈ ਛੋਟਾ ਮੇਰੇ ਤੋਂ ਥੋੜ੍ਹਾ ਜਿਹਾ ਉਹਦੇ 'ਚ, ਲੇਕਿਨ ਉਹਨੂੰ ਮੈਂ ਥੋੜ੍ਹਾ ਜਿਹਾ ਲੈ, ਮੈਂ ਕਿਹਾ ਤੂੰ ਸਬਰ ਕਰ ਲੈ। ਹਾਂਜੀ ਸਹੀ ਠੀਕ ਹੈ ਜਨਾਬ ਕਮਲ ਨਾਜ਼ ਇਨਸਾਨ ਨਾਲ, ਔਰ ਥੈਂਕਸ ਇੱਕ ਦਫ਼ਾ ਵੱਲ ਆਕਸੂ ਟਾਈਮ ਕੱਢਾ, ਆਪਣੀ ਨਜ਼ਰ ਦੀ ਕੁਰਬਾਨੀ ਵੀ ਦਿੱਤੀ। ਕਮਲ ਕਿਵੇਂ ਲੱਗਦਾ ਪਈ ਇੱਥੇ ਆ ਕੇ? ਬਹੁਤ ਅੱਛਾ ਲੱਗਦਾ ਪਈ, ਅਤੇ ਕਾਫੀ ਅਰਸੇ ਬਾਅਦ ਆਈ ਹਾਂ, ਮੇਰੀਆਂ ਤਾਂ ਵਸੇਬ ਚੈਨਲ ਨਾਲ ਬਹੁਤ ਸਾਰੀਆਂ ਯਾਦਾਂ ਵਾਬਸਤਾ ਹਨ ਪਈਆਂ, ਅਤੇ ਮੈਂ ਚਾਹੁੰਦੀ ਹਾਂ ਕੰਟੀਨਿਊ ਰਹਾਂ। ਬਹੁਤ ਜ਼ਿਆਦਾ ਅੱਛਾ ਲੱਗਦਾ ਪਈ, ਬਿਲਕੁਲ ਉਵੇਂ ਦਾ ਪਿਆਰ ਮਿਲੇ ਜਿਵੇਂ ਮੈਂ 8 ਸਾਲ ਪਹਿਲੇ ਮਿਲ ਆਈ, ਕੋਈ ਉਹਦੇ ਵਿੱਚ ਤਬਦੀਲੀ ਕਹਿ ਨਹੀਂ ਆਈ, ਬਹੁਤ ਅੱਛਾ ਲੱਗੀ। ਥੈਂਕ ਯੂ। ਅੱਛਾ ਇਹ ਦੱਸੋ ਕਮਲ, ਈਦ ਤੇ ਮਸਰੂਫੀਅਤ ਕਿਆ ਰਹੀ? ਘਰ ਦੀ ਤਾਂ ਹਾਈ ਹਾਈ, ਔਰ ਥੀਏਟਰ ਵਰਕ ਬਹੁਤ ਜ਼ਿਆਦਾ ਰਹਾ, ਬਹੁਤ ਜ਼ਿਆਦਾ ਸ਼ੋਅ ਰਹਾ, ਕਿਆ ਕਿਆ ਮਸਰੂਫੀਅਤ ਰਹੀ ਤੁਹਾਡੀ? ਹਾਂਜੀ ਥੀਏਟਰ ਦੀ ਮਹਿਮਾਨ
ਫਜ਼ਰ ਕੋ ਅਜ਼ਾਨਾਂ ਵੇਲੇ ਨਮਾਜ਼ ਬਾਲ ਉਹਦੇ ਬਾਅਦ ਮਹਿਮਾਨਾਂ ਦੀ ਵੱਲ ਉਹਦੇ ਬਾਅਦ ਥੀਏਟਰ ਹਾਂਜੀ ਅੱਛਾ ਤੁਸੀਂ ਲੋਕ ਫ੍ਰੀ ਨਹੀਂ ਹੁੰਦੇ ਛੋਟੇ ਸੀ ਤੇ ਵੀ ਬਿਜ਼ੀ ਮਸਰੂਫੀਅਤ ਹੁੰਦੀ ਉਹ ਰਹਿ ਕੇ ਬਿਲਕੁਲ ਤੇ ਮਹਿਮਾਨ ਰਹਿਮਤ ਹੁੰਦੀ ਹੈ ਤੇ ਜ਼ਰਾ ਥੋੜੇ ਜਿਹੜੇ ਵੇਲੇ ਬਹੁਤ ਜ਼ਿਆਦਾ ਬਿਜ਼ੀ ਹੋਣੇ ਤਾਂ ਵੱਲ ਉਹ ਵੇਲੇ ਮਹਿਮਾਨ ਨਾ ਅਜੀਬ ਜਿਹਾ ਲੱਗਣ ਲੱਗ ਪੈਂਦੇ ਕਿ ਅਗਰ ਅਸੀਂ ਇਹਨਾਂ ਕੋ ਟਾਈਮ ਨਾ ਦੇਸੂ ਤਾਂ ਆਕਸਨ ਲਈ ਕਿਉਂ ਨਹੀਂ ਦੇਂਦੇ ਅੱਛਾ ਵੈਸੇ ਰੂਟੀਨ ਵਾਸਤੇ ਬਹੁਤ ਜ਼ਿਆਦਾ ਮਸਰੂਫੀਅਤ ਵਾਲੀ ਜ਼ਿੰਦਗੀ ਹੈ ਠੀਕ ਹੈ ਆਪਣੇ ਵਾਸਤੇ ਯਾਦ ਰੱਖਣਾ ਕਿਉਂਕਿ ਮੈਂ ਸਮੇਤ ਮੇ ਕੋ ਆਦੇ ਬਹੁਤ ਘੱਟ ਟਾਈਮ ਮਿਲਦੇ ਥੇ ਲੋਕ ਪੁੱਛਦੇ ਤਾਂ ਨਜ਼ਰ ਨਹੀਂ ਆਉਂਦਾ ਔਰ ਮੈਨੇ ਸੋ ਈਦ ਤੇ ਮੈਂ ਬਹੁਤ ਘੱਟ ਲੋਕਾਂ ਦੇ ਘਰ ਗਈ ਔਰ ਬਹੁਤ ਲੋਕਾਂ ਨੇ ਜੇ ਸਾਰੇ ਘਰ ਆਏ ਤੇ ਪੁੱਛੇ ਆਇਸ਼ਾ ਨਜ਼ਰ ਨਹੀਂ ਆਈ ਇਹਦਾ ਚਾਦਰ ਤੇ ਤੇ ਵਾਕਈ ਜਦ ਬੰਦਾ ਸਾਕੋ ਛੁੱਟੀਆਂ ਮਿਲਦੇ ਨੇ ਅਸਾਂ ਰਿਲੈਕਸ ਥੀਨੇ ਘਰ ਤੇ ਜ਼ਿਆਦਾ ਟਾਈਮ ਦੇਣ ਖਾਵਤੇ ਨਹੀਂ ਹੈ ਨਾ ਜੀ ਇਹ ਬਿਲਕੁਲ ਘਰ ਵਾਲੇ ਕੋ ਟਾਈਮ ਨਾ ਦੇਓ ਉਹ ਨਾਰਾਜ਼ ਰਿਸ਼ਤੇਦਾਰਾਂ ਕੋ ਟਾਈਮ ਨਾ ਦੇਓ ਤਾਂ ਉਹ ਨਾਰਾਜ਼ ਲੇਕਿਨ ਕੋਸ਼ਿਸ਼ ਕਰੀਏ ਨੇ ਕਿ ਸਭ ਕੋ ਮੈਨੇਜ ਕਰੂੰ ਕੋਸ਼ਿਸ਼ ਇਹ ਹੀ ਹੁੰਦੀ ਹੈ ਮੇਰੀ ਕਿ ਬਾਲਕ ਕੋ ਅੱਛੀ ਤਰ੍ਹਾਂ ਨਾਲ ਟਾਈਮ ਦੇਵਾਂ ਘਰ ਕੋ ਸ਼ੋਬਿਸ ਤਾਂ ਵੱਲ ਵੀ ਰਹੀ ਹੈ ਕੰਟੀਨਿਊ ਕੰਮ ਮੇ ਪਿਆ ਉਹ ਕੋ ਤਾਂ ਮੈਂ ਠੀਕ ਅੱਛਾ ਕੋਮਲ ਦੇ ਕੰਮ ਵਾਲੇ ਵੀ ਗੱਲ ਕਰੇ ਸੋ ਰਿਫਤ ਹਨ ਸਾਰੇ ਨਾਲ ਜਨਾਬ ਔਰ ਮਾਸ਼ਾ ਅੱਲਾ ਲਾਹੌਰ ਤੋਂ ਤਸ਼ਰੀਫ ਘੇਨ ਘੇਨ ਰਿਫਤ ਪਹਿਲੇ ਤਾਂ ਮੈਂ ਤੁਹਾਡਾ ਕੁਝ ਕਲਾਮ ਸੁਣਨਾ ਚਾਹਤਾ ਤੁਹਾਡੇ ਕੋਲ ਸ਼ੇਰ ਸ਼ਾਇਰੀ ਜਿਹੜਾ ਸੀ ਸੁਣਨਾ ਚਾਹਤਾ ਸਾਰੇ ਨਾਲ ਜਿੰਨ ਨਾਲ ਵੀ ਸ਼ੇਅਰ ਕਰੇ ਸੋ ਹਾਂਜੀ ਜ਼ਰੂਰ ਜੀ ਸ਼ੁਕਰੀਆ ਆਇਸ਼ਾ ਮੈਂ ਆਪਕੋ ਆਪਣਾ ਕਲਾਮ ਸੁਣਾਤੀ ਹੂੰ ਆਪ ਲੋਗੋਂ ਕੀ ਸਮਾਤੋਂ ਮੇਂ ਜੀ ਨਜ਼ਰ ਏ ਗਜ਼ਲ ਗੀਤ ਮਹਿਰੋ ਮੁਹੱਬਤ ਕੇ ਗਾਤੇ ਰਹੇ ਗੀਤ ਮਹਿਰੋ ਮੁਹੱਬਤ ਕੇ ਗਾਤੇ ਰਹੇ ਦਰਦ ਮਿਲਤੇ ਰਹੇ ਹਮ ਮੁਸਕੁਰਾਤੇ ਰਹੇ ਜ਼ਿੰਦਗੀ ਰਾਸ ਆਈ ਹਮੇ ਇਸ ਤਰ੍ਹਾਂ ਸੇ ਜ਼ਿੰਦਗੀ ਰਾਸ ਆਈ ਹਮੇ ਇਸ ਤਰ੍ਹਾਂ ਸੇ ਬਾਰੇ ਗਮ ਹਮ ਹਮੇਸ਼ਾ ਉਠਾਤੇ ਰਹੇ ਲੋਕ ਮਾਯੂਸੀਓਂ ਮੇਂ ਨਾ ਉਲਝੇ ਕਹੀਂ ਲੋਕ ਮਾਯੂਸੀਓਂ ਮੇਂ ਨਾ ਉਲਝੇ ਕਹੀਂ ਹੌਸਲੇ ਉਨਕੇ ਹਮ ਤੋ ਬੜਾਤੇ ਰਹੇ ਸੈਂਕੜੋ ਝੀਲੇ ਹਮਨੇ ਮਸਾਇਬ ਮਗਰ ਸੈਂਕੜੋ ਝੀਲੇ ਹਮਨੇ ਮਸਾਇਬ ਮਗਰ ਹਰ ਹਕੀਕਤ ਕੋ ਦਿਲ ਮੇਂ ਬਸਾਤੇ ਰਹੇ ਯੇ ਅਲਗ ਬਾਤ ਹੈ ਵੋ ਜੋ ਮਾਇਲ ਨਹੀਂ ਯੇ ਅਲਗ ਬਾਤ ਹੈ ਵੋ ਜੋ ਮਾਇਲ ਨਹੀਂ ਹਮ ਵਫਾਓਂ ਕੇ ਨਗਮੇ ਸੁਨਾਤੇ ਰਹੇ ਹਮ ਜਹਾਂ ਪਰ ਥੇ ਰਿਫਤ ਵਹੀਂ ਪੇ ਖੜੇ ਰਹੇ ਹਮ ਜਹਾਂ ਪਰ ਥੇ ਰਿਫਤ ਵਹੀਂ ਪੇ ਖੜੇ ਰਹੇ ਲੋਕ ਆਤੇ ਰਹੇ ਲੋਕ ਜਾਤੇ ਰਹੇ ਗੀਤ ਮਹਿਰੋ ਮੁਹੱਬਤ ਕੇ ਗਾਤੇ ਰਹੇ ਵਾਹ ਜੀ ਵਾਹ ਬਹੁਤ ਸ਼ੁਕਰੀਆ ਕਿਆ ਵੰਡਰਫੁਲ ਵੰਡਰਫੁਲ ਅੱਛਾ ਰਿਫਤ ਬਹੁਤ ਸਾਦਾ ਅੰਦਾਜ਼ ਯਕੀਨਨ ਤੁਹਾਡੀ ਸ਼ਾਇਰੀ ਦਾ ਹੈ ਮੈਂ ਸੁਣੇ ਥਿਆ ਅੱਛਾ ਹੈ ਦਿਲ ਕੋ ਛੂਹਣ ਵਾਲੀ ਸ਼ਾਇਰੀ ਹੈ ਭਾਈ ਲੇਕਿਨ ਹਾਲੇ ਤੱਕ ਕੋਈ ਕਿਤਾਬ ਕਿਉਂ ਨਹੀਂ ਆਈ ਕਿਆ ਇਹਦੇ ਤੇ ਕੋਈ ਕੰਮ ਨਹੀਂ ਥਿੰਦਾ ਪਿਆ ਜਾਂ ਹਾਲੇ ਕੰਮ ਕਰਨੇ ਥਿਆ ਕਿੱਦਾਂ ਹੋਇਆ ਬੇਸਿਕਲੀ ਮੈਂ ਇਤਨੀ ਪ੍ਰੋਪਰ ਸ਼ਾਇਰਾ ਨਹੀਂ ਹੂੰ ਐਸੇ ਮੈਂ ਕਹੂੰ ਲੇਕਿਨ ਸ਼ੌਕ ਹੈ ਕਾਫੀ ਮਵਾਦ ਇਕੱਠਾ ਕੀਆ ਵਾ ਇਨਸ਼ਾਅੱਲਾ ਤਾਲਾ ਨੈਕਸਟ ਈਅਰ ਮੇਰੀ ਕਿਤਾਬ ਆਏਗੀ ਔਰ ਸਿਆਸੀ ਔਰ ਸਮਾਜੀ ਕਾਰਕੁਨ ਮੈਂ ਜ਼ਿਆਦਾ ਹੂੰ ਔਰ ਉਸਮੇਂ ਮੇਰਾ ਇੰਟਰਸਟ ਔਰ ਮਤਲਬ ਕਾਮ ਵੀ ਵਰਕਿੰਗ ਵੀ ਬਹੁਤ ਜ਼ਿਆਦਾ ਹੈ ਮੁਖਤਲਿਫ ਅਦਾਰੋਂ ਕੇ ਸਾਥ ਮੈਂ ਮੁਨਸਲਿਕ ਹੂੰ ਔਰ ਯੇ ਸ਼ਾਇਰੀ ਜੋ ਹੈ ਨਾ ਯੇ ਮੇਰਾ ਸ਼ੌਕ ਹੈ ਬਚਪਨ ਕਾ ਜਿਸਕੋ ਮੈਂ ਕੰਟੀਨਿਊ ਕੀਆ ਹੈ 10 ਸਾਲ ਪਹਿਲੇ ਜਬ ਕਾਲਜ ਲਾਈਫ ਥੀ ਤਬ ਥੋੜਾ ਬਹੁਤ ਲਿਖਤੇ ਥੇ ਸ਼ਾਦੀ ਹੋ ਗਈ ਉਸਕੇ ਬਾਅਦ ਸ਼ਾਦੀ ਨਾਲ ਥੀ ਹੁੰਦੇ ਹੀ ਸਟਾਪ ਕਰ ਦਿੱਤਾ ਹਾਂਜੀ ਸਟਾਪ ਕਰ ਦਿੱਤਾ ਟਾਈਮ ਨਾ ਮਿਲਾ ਬੱਚੇ ਬਸ ਆਪਕੀ ਟੋਟਲੀ ਲਾਈਫ ਚੇਂਜ ਹੋ ਜਾਤੀ ਹੈ ਫਿਰ ਬੱਚੇ ਉਨਕੋ ਆਪਕੀ ਪ੍ਰਾਇਓਰਟੀਜ਼ ਮੇਂ ਬੱਚੇ ਆ ਜਾਤੇ ਹੈ ਆਪ ਉਨਕੋ ਟਾਈਮ ਦੇਤੇ ਹੈ ਘਰ ਕੋ ਮੈਨੇਜ ਕਰਤੇ ਹੈ ਤੋ ਇਸ ਤਰ੍ਹਾਂ ਬਸ ਅਬ ਬੱਚੇ ਬੜੇ ਹੋ ਗਏ ਮਾਸ਼ਾਅੱਲਾ ਤੋ ਪਿਛਲੇ 10 ਸਾਲ ਸੇ ਮੈਂ ਕਾਫੀ ਐਕਟਿਵ ਹੂੰ ਹਰ ਜਗ੍ਹਾ ਪਰ ਸਹੀ ਗੁਰ ਮਾਸ਼ਾਅੱਲਾ ਅੱਛਾ ਇਹ ਤਰ੍ਹਾਂ ਖੁਦ ਡਿਸੀਜਨ ਹੈ ਘਰ ਵਾਲੇ ਵੀ ਤੁਹਾਡਾ ਅਦਬ ਨਾਲ ਸ਼ੌਕ ਪਸੰਦ ਕਰਦੇ ਪੈਂਦੇ ਥੇ ਯਾਨੀ ਕਿ ਮੀਆਂ ਵੀ ਸ਼ੌਕ ਨਾਲ ਸੁਣਦੇ ਥੇ ਤੁਹਾਡੀ ਨਜ਼ਮ ਜਾਂ ਗਜ਼ਲ ਵੈਸੇ ਕਿਹੜੀ ਤੇ ਕਿਹੜੀ ਚੀਜ਼ ਤੇ ਜ਼ਿਆਦਾ ਕੰਮ ਕਰਦੇ ਪਿਓ ਤੁਸੀਂ ਨਜ਼ਮ ਤੇ ਜ਼ਿਆਦਾ ਨਜ਼ਮ ਤੇ ਜ਼ਿਆਦਾ ਕੰਮ ਕਰਦੇ ਪਿਓ ਅੱਛਾ ਜੇ ਲਿਖਣ ਦਾ ਸ਼ੌਕ ਹੈ ਇਹ ਜਾਂ ਅਦਬ ਦਾ ਸ਼ੌਕ ਤੁਸੀਂ ਘਰ ਕੋਲ ਘਿਨ ਕੇ ਨਿਕਲੇ ਜਾਂ ਖੁਦ ਤਾਂ ਕੁਛ ਠੀਕ ਨਹੀਂ ਨਹੀਂ ਇਹ ਮੈਂ ਆਪਕੋ ਬਤਾਇਆ ਨਾ ਬਚਪਨ ਸੇ ਹੀ ਇਨ ਚੀਜ਼ੋਂ ਮੇਂ ਮੇਰਾ ਇੰਟਰਸਟ ਰਹਾ ਵੋ ਕਹਤੇ ਨਾ ਆ ਵੀ ਤੀ ਲਿਖਣਾ ਡੇਲੀ ਬੇਸਿਸ ਪੇ ਮੈਂ ਆਪਣੀ ਡਾਇਰੀਜ ਲਿਖਤੀ ਹੋਤੀ ਥੀ ਕਿ ਆਜ ਮੇਰੇ ਸਾਥ ਯੇ ਹੁਆ ਅੱਛਾ ਡਾਇਰੀ ਲਿਖਣ ਦਾ ਸ਼ੌਕ ਹੈ ਹਾਂਜੀ ਉਸਕੇ ਸਾਥ ਸਾਥ ਫਿਰ ਸ਼ੇਰ ਓ ਸ਼ਾਇਰੀ ਵੀ ਪੜ੍ਹਤੀ ਹੋਤੀ ਥੀ ਫਿਰ ਸਾਥ ਸਾਥ ਕੁਛ ਆਪਣਾ ਵੀ ਕਹਿ ਦੇਣਾ ਅੱਛਾ ਡੇਲੀ ਲਿਖਣ ਦੀ ਹੁਣ ਆਦਤ ਹੈ ਜਾਂ ਖਤਮ ਥੀ ਨਹੀਂ ਉਹ ਸ਼ਾਦੀ ਕੇ ਬਾਅਦ ਤਕਰੀਬਨ ਖਤਮ ਚੀਜ਼ੇ ਹੋ ਅੱਛਾ ਇਹ ਹੈ ਕਿ ਮੇਰਾ ਜੋ ਤਾਲੁਕ ਹੈ ਵੋ ਇੱਕ ਸਿਆਸੀ ਘਰਾਨੇ ਸੇ ਵੀ ਹੈ ਪਲਸ ਮੇਰੇ ਫਾਦਰ ਆਰਮੀ ਆਫੀਸਰ ਥੇ ਜਿਸ ਕੀ ਵਜ੍ਹਾ ਸੇ ਹਮਾਰਾ ਸੈਟਅਪ ਥੋੜਾ ਸਾ ਡਿਫਰੈਂਟ ਥਾ ਲੇਕਿਨ ਉਸਮੇਂ ਹਮੇ ਯੇ ਸਹੂਲਤੇ ਬਹੁਤ ਜ਼ਿਆਦਾ ਥੀ ਕਿ ਹਮਾਰਾ ਕਿਤਾਬ ਸੇ ਲਗਾਓ ਠੀਕ ਇਨ ਚੀਜ਼ੋਂ ਕੀ ਤਰਫ ਰੁਝਾਨ ਜ਼ਿਆਦਾ ਥਾ ਤੋ ਵੋ ਉਨਮੇਂ ਜਬ ਆਪ ਚਲੇ ਜਾਤੇ ਹੈ ਅੰਦਰ ਘੁਸਤੇ ਚਲੇ ਜਾਤੇ ਹੈ ਤੋ ਉਸਕੇ ਬਾਅਦ ਆਪ ਮੇਂ ਆਟੋਮੈਟਿਕਲੀ ਕੁਛ ਨਾ ਕੁਛ ਅੰਦਰ ਚੇਂਜ ਆਤਾ ਹੈ ਤੋ ਯੇ
ਬਚਪਨ ਕੀ ਬਾਤੇ ਹੈ ਜਵਾਨੀ ਕੀ ਬਚਪਨ ਦੇ ਗਾਣੇ ਤੇ ਕਿਹੜੇ ਭੁੱਲਣ ਵਾਲੇ ਨਾ ਗਾਣੇ ਉਹ ਗਾਣੇ ਹਨ ਮਜ਼ੀਦ ਗੁਫ਼ਤਗੂ ਕਰੇ ਸੋ ਨਾਜ਼ਰੀਨ ਵੇਲੇ ਛੋਟੀ ਬ੍ਰੇਕ ਤੱਕ ਕਿਥੇ ਨਾ ਹੋਏ ਸਰ ਸਾਰੇ ਨਾਲ ਰਸ